देख रहे हो जस टीवी, मैं केपी सिंह तुहाडा स्वागत करता। अरविंद केजरीवाल की आम आदमी पार्टी ने जदों तो देश की सियासत दे विच कदम रखिया, इन्होंने कहा असी क्रांतिकारी हैं, असी सत्ता बदलन आए हैं, असी सियासत बदलन आए हैं, नवा सिस्टम लैके आवांगे, मुद्दों की सियासत करांगे। अरविंद केजरीवाल मुद्दों की सियासत करते हैं जां नहीं करते, इस सवाल जनता की कचहरी में रखांगे। अरविंद केजरीवाल चंडीगढ़ आए, इसलिए असी चर्चा कर रहे हैं क्योंकि अरविंद केजरीवाल ने इत्थे कई मुद्दों छूया। पराली ते प्रदूषण पॉलिटिक्स अरविंद केजरीवाल की राजनीति का हिस्सा रहा, खैरा धड़ा हिस्सा रहा, इस तो अलावा SYL हिस्सा रहा, तो इस तो अलावा उन्होंने हरियाणा की सियासत का जिक्र किया क्योंकि हरियाणा बारे प्रेस कॉन्फ्रेंस सी, तो वह कहिंदे सवाल मैंने हरियाणा बारे ज़्यादा पूछे जाण तो चंगा। असी को सवाल करांगे कि राजनीति करते ने केजरीवाल। अज बहस क्यों कर रहे हैं, कैसी राजनीति करते हैं केजरीवाल, इस ते बहस कर रहे हैं। एक केजरीवाल कई सवाल, दिल्ली के मुख्यमंत्री अरविंद केजरीवाल के चंडीगढ़ दौरे से सियासत पक्षी है, पराली से हरियाणा का रोल घट, पंजाब है दिल्ली के प्रदूषण की वजह, ये अरविंद केजरीवाल ने कहा। सैटेलाइट तो मिली तस्वीरों का हवाला दिता गया, अरविंद केजरीवाल ने हवाला दिता, खैरा के मुद्दे पर बोले केजरीवाल, मेरी राजनीति खैरा नहीं विकास है, वक्त आने लोड़ पई तो लवेंगे खैरा खिलाफ एक्शन, ये भी अरविंद केजरीवाल ने कहा। हालांकि बहुत बार सवाल पूछा गया, उस तो बाद उन्होंने जवाब दिता है। SYL के मुद्दे पर प्रधानमंत्री को चुकना चाहिए कदम, यह भी अरविंद केजरीवाल ने कहा, जिमें कि वह पहला कहें आ रहे हैं। इस अलावा यूटर्न उन्होंने पहले ही ले लिया SYL के मुद्दे पर, तो हूँ SYL से बच बचा के गल्लां करते हैं। हरियाणा बने 52 साल हो गए पर हालात अजे भी नहीं बदले, ये भी अरविंद केजरीवाल ने कहा। अरविंद केजरीवाल ने की कुछ किया, जेडे मुख्य बिंदु है कि वह बयान तुम्हें सुना दें। तो ये कहना कल मैंने पंजाब के पोल्यूशन कंट्रोल बोर्ड के शायद चेयरमैन या जो भी उनका एक स्टेटमेंट सुना था टीवी के ऊपर, वो ये कह रहे थे जी इस बार पराली जली नहीं रही है, अगर पराली जलती तो पंजाब का भी तो एयर क्वालिटी इंडेक्स खराब होता, अगर पंजाब का एयर क्वालिटी इंडेक्स खराब नहीं है तो फिर दिल्ली। तो मैं उनसे पूछना चाहता हूँ पराली जली नहीं रही तो इसका धुआं, ये पराली तो जल रही है तो इसका धुआं जा कर रहा है। मेरी राजनीति सुखपाल खैरा नहीं है, मेरी राजनीति इस देश के लोगों के प्रति है, मेरी राजनीति भ्रष्टाचार मुक्त भारत है, मेरी राजनीति भ्रष्टाचार मुक्त दिल्ली है, मेरी राजनीति भ्रष्टाचार मुक्त हरियाणा है, मेरी राजनीति दिल्ली के स्कूल और अस्पतालों को ठीक करना है। एक मिनट, मेरी राजनीति पंजाब हरियाणा महाराष्ट्र उत्तर प्रदेश पूरे देश के अंदर शिक्षा अच्छी हो अस्पताल अच्छे हों, ये मेरी राजनीति है। खैरा साहब के बारे एनवायरनमेंट अच्छा हो, खैरा साहब के बारे में मेरे को जितने जवाब देने थे मैंने जवाब दे दिए। 52 साल काफी लंबा समय होता है, छोटा समय नहीं होता। 52 साल पहले हरियाणा के लोगों की इच्छा पूरी हुई थी कि एक हरियाणा अलग राज्य बना, लेकिन जो उनकी जरूरतें थी वो आज भी 52 साल के बाद वहीं की वहीं है। इस दौरान हरियाणा के लोगों ने सभी पार्टियों को देखा, इनेलो की गुंडागर्दी देखी, हुडा सरकार की, हुडा जी की CLU सरकार देखी जो केवल लैंड यूज ही चेंज करती थी, पैसे कमाती थी। और अब जनता जो कहती है कि भाजपा की खटारा सरकार देखी है जी, SYL सुप्रीम कोर्ट के जजमेंट के हिसाब से बनना चाहिए। सुप्रीम कोर्ट देखो दो ही तरीके हैं SYL के, एक तरीका है मिल बैठ के बात, चर्चा से समाधान निकलता हो तो निकाल लो। ऐसे कई मौके आए जब केंद्र में पंजाब में हरियाणा में कांग्रेस की सरकार थी, वो चाहते तो 24 घंटे के अंदर इसका समाधान निकाल सकते थे, उनको समाधान निकालना नहीं था, क्यों नहीं निकाला उन्होंने बैठ के तीनों ने मिलकर समाधान इसका। मैं देश के लोगों से अपील करना चाहता हूं कि देश के और हरियाणा के लोग ये तय करें कि जो पार्टी मंदिर बनाएगी मंदिर के नाम पे वोट देने हैं कि स्कूल और अस्पताल के नाम पे वोट देने हैं। इसी राजनीति को हम बदलना चाहते हैं, इसीलिए मैं दर दर की ठोकरें खा रहा हूं। इनके पास मंदिर और मस्जिद के अलावा कोई वो नहीं है, इनके पास जाट बनिए पंडित इनके इनकी बात करने के अलावा इनके पास कुछ नहीं है। हम इसको हम देश के लोगों से आज अपील करना चाहते हैं कि आप तय करो,
आपको मंदिर के नाम पे वोट देने कि आपको स्कूल के नाम, आपको अपने बच्चों के लिए स्कूल चाहिए, अपने परिवार के लिए अस्पताल चाहिए, किसानों को अच्छा मुआवजा चाहिए कि आपको मंदिर मस्जिद चाहिए। सवाल क्यों पूछ रहे हैं असी, वड्डा सवाल असी ये पूछा कि अरविंद केजरीवाल ने चंडीगढ़ तो पंजाब हरियाणा लिए केड़ा सियासी कार्ड खेडिया, इस सवाल पर चर्चा करा। पैनल साडा मौजूद है, उन्होंने तारुफ करा रहे हैं मालवंत सिंह माली, पोलीटिकल कमेंटेटर तौर पर साडा मौजूद रहन के इस सियासत की चंगी तरह समझ रखते हैं। मालवंत सिंह माली, तुहाडा बहुत स्वागत है। डॉक्टर मेजर एपी सनवारिया भारतीय जनता पार्टी तो ने, डॉक्टर सनवारिया तुहाडा बहुत स्वागत है। डॉक्टर तारा संधु कांग्रेस तो ने, डॉक्टर तारा संधु तुहाडा बहुत स्वागत है। जसतेज सिंह आम आदमी पार्टी तो इतने पहुंचे नहीं गए, उन्होंने इतराज जताया, जिहड़ा इतराज जताया तुहानू इन बिन दस्या जाना जरूरी है। उन्होंने इतराज जताया कि खैरा तुहाडे नू डिबेट विच ना सद्या करो, ये नहीं गा, ये नहीं उन्होंने कहा कि आमो सामने तो पहले ही वो पासे सीगे, ये कहा गया कि खैरा तड़े नू डिबेट विच कदे भी शामिल ना किया जाए, साडी पार्टी का वो व्यू नहीं हैगा, खैरा तड़ा उनका मतलब की हैगा, खैरा तड़ा ये केड़ा तड़ा मीडिया बना रहा है, ये उन्होंने इतराज सीगा। जसतेज सिंह जी उत्थे आउंदे तां उन्हां दा स्वागत करदे, असीं उह नहीं आए, इंतजार हजे भी कर रहे हैं, कुर्सी खाली पई है, जे आ जाणगे तां असीं उन्हां तों सवाल जवाब कर लांगे, नहीं तां असीं सवाल जवाब तां पुछणे जरूर हैगे। डॉक्टर मेजर एपी सनवारिया जी, पहला सवाल तुहानूं करना चाहीदा जी, अरविंद केजरीवाल ने चंडीगढ़ चाह के सीधा किया मंदिर की राजनीति नहीं मुद्दे की राजनीति करो, तो सीधा निशाना तुसी मंदिर मस्जिद की राजनीति करते हो। के पी जी, सब तो पहले तो मैं तुहाडे चैनल राही सारे हरियाणा निवासियों 53rd बर्थडे जो हरियाणा का वो मुबारकबाद देना चाहता हूँ। केजरीवाल के उत्ते कमेंट करना मैं कहना कि बिल्कुल किसी तरह का भी वह इन्ने हल्का उन्हें राजनीति की तो कोई सूझ है ही नहीं, क्योंकि ये उपज है एक अंदोलन की, कोई अंदोलन किया और वो जो अंदोलन करने वाला सी ओदे नाल ये राजनीति समझ नहीं हैगी अरविंद केजरीवाल नो नो वो तुहानू कह रहे मंदिर मस्जिद राजनीति कर रहे, तुसी मुद्दे राजनीति करो, तुसी विकास दा झंडा पासे कर, तुसी मंदिर मस्जिद राजनीति कर लाके। केपी जी, मैं वही कह रहा कि जे ओनू राजनीति, मैं ओनू कुछ सवाल पूछना चाहना केजरीवाल जी नू कि ओदा की विचार है कि मंदिर उत्ते बनना चाहिए कि नहीं बनना चाहिए। विकास की गल, जिहड़ी विकास एनडीए गवर्नमेंट कर रही है तो कितने आसे पासे ही नहीं, ये स्कूल अस्पतालों की गल कर रहे हैं। कल हरियाणा के मुख्यमंत्री ने चैलेंज दिता सी कि तुसी आके मेरे अस्पताल देखो, असी तुहाडे देखांगे। उन्हां दी गल्लां इन्नी हल्की होंदी ने कि उन्हां नू कोई फेस वैल्यू तो ले ही नहीं सकदा। मुख्यमंत्री ने हो, नहीं नहीं, उन्हें गल इन्नी हल्की करदे ने, वो कहंदे जी मेरे को खैरा ग्रुप जिहड़ा है, मैं हुण सुन रहा सी तुहाडे कोल कि कोई पॉलिटिकल मुद्दा ही नहीं है, और इत्थे जिहड़ा मैं आ जूंगा खैरा तुहाडे ते वी आ जूंगा। डॉक्टर तारा संधू, ये सवाल तुहाडी सियासत ते वी है, मंदिर मस्जिद दी सियासत करदे हो तुसी सारे लोग? ਨਹੀਂ, ਅਸੀਂ ਤਾਂ ਕੋਈ ਨਹੀਂ ਕਰਦੇ, ਤੁਸੀਂ ਨਹੀਂ ਕਰਦੇ ਸੈਕੂਲਰ ਪਾਰਟੀ ਨਾ, ਹੁਣ ਤਾਂ ਤੁਸੀਂ ਇਹਨਾਂ ਨੂੰ ਵੇਖੀ ਕੋਈ ਕਦੇ ਜਨੇਊ ਪਾਈ ਜਾਂਦੇ ਕਦੇ ਕੀ ਕਰ ਜਾਂਦੇ? ਨਹੀਂ ਨਹੀਂ, ਕਿਸੇ ਦਾ ਜਿੱਥੇ ਜਾਂਦੇ ਮਗਰ ਤੁਸੀਂ ਚਲ ਜਾਂਦੇ, ਕਿਸੇ ਦਾ ਧਾਰਮਿਕ ਸਥਾਨ ਤੇ ਜਾ ਕੇ ਨਤਮਸਤਕ ਹੋਣਾ ਇਹ ਇੱਕ ਹੋਰ ਗੱਲ ਹੈ, ਉਹਦੇ ਤੇ ਰਾਜਨੀਤੀ ਕਰਨੀ ਪੋਲੀਟੀਕਲ ਸਲੋਗਨ ਬਣਾ ਕੇ ਉਹ ਹੋਰ ਗੱਲ। ਧਰਮ ਦੇ ਮੁੱਦੇ ਤੇ ਰਾਜਨੀਤੀ ਨਹੀਂ ਕਰਦੇ ਤੁਸੀਂ? ਨਾ, ਬਿਲਕੁਲ ਨਹੀਂ ਕਰਦੇ। ਨਹੀਂ, ਅਰਵਿੰਦ ਕੇਜਰੀਵਾਲ ਨੇ ਸਿਰਫ ਬੀਜੇਪੀ ਨੂੰ ਕਿਹਾ, ਤੁਹਾਨੂੰ ਨਹੀਂ ਕਿਹਾ? ਕੁਦਰਤੀ ਹੈ, ਜਿਹੜੇ ਜਿਨ੍ਹਾਂ ਦਾ ਉੱਥੇ ਰੌਲਾ ਉਹਨਾਂ ਨੂੰ ਹੀ ਕਿਹਾ, ਜਿਹੜੇ ਪਿਛਲੇ ਲੰਬੇ ਸਮੇਂ ਤੋਂ ਇਸ ਮੰਦਰ ਮਸਜਿਦ ਦੀ ਰਾਜਨੀਤੀ ਨਹੀਂ ਕਰਨੀ ਚਾਹੀਦੀ। ਹੈਂ? ਨਹੀਂ ਕਰਨੀ ਚਾਹੀਦੀ, ਨਹੀਂ ਕਰਨੀ ਚਾਹੀਦੀ। ਤੁਸੀਂ ਰਾਮ ਮੰਦਰ ਦੇ ਖਿਲਾਫ ਹੋ? ਨਹੀਂ, ਮੈਂ ਇਹ ਖਿਲਾਫ ਜਾਂ ਹੱਕ ਦਾ ਇਸ਼ੂ ਨਹੀਂ, ਮੈਂ ਆ ਵੀ ਇਹ ਧਰਮ ਦੇ ਨਾਂ ਤੇ ਰਾਜਨੀਤੀ ਨਹੀਂ ਹੋਣੀ ਚਾਹੀਦੀ। ਨੰਬਰ 1 ਕੀ ਫੇਵਰ ਵਿੱਚ ਹੋ ਤੁਸੀਂ ਕਿ ਆਪ ਧਰਮ ਜਿਹੜਾ ਰਾਮ ਮੰਦਿਰ ਉੱਥੇ ਬਣਨਾ ਚਾਹੀਦਾ, ਤੁਸੀਂ ਕਹੋ ਨਾ, ਬੁਲਾ ਰਹੇ ਹੋ ਤੁਸੀਂ ਕਾਂਗਰਸ ਦੇ ਕਿ ਬਣਨਾ ਚਾਹੀਦਾ ਕਿ ਨਹੀਂ ਬਣਦਾ, ਹਾਂ ਔਰ ਨਾ ਦਾ ਸਵਾਲ ਹੈ। ਨਹੀਂ, ਇਹਦੇ ਚ ਕੀ ਇਸ਼ੂ ਆ? ਮੰਦਿਰ ਤੁਸੀਂ ਇੰਨੀ ਦੇਰ ਦਾ ਮੰਦਿਰ ਬਣਾਇਆ ਕਿਉਂ ਨਾ? ਉਹ ਇਸ਼ੂ ਤੁਸੀਂ ਕਿਉਂ ਕਿਉਂ ਨਹੀਂ ਬਣਾਉਂਦੇ? ਜਦੋਂ ਚੋਣਾਂ ਆਉਂਦੀਆਂ ਉਦੋਂ ਤੁਹਾਨੂੰ ਮੰਦਿਰ ਯਾਦ ਆ ਜਾਂਦਾ? ਨਹੀਂ ਨਹੀਂ, ਹਾਂ ਨਾ, ਇਹ ਕੋਈ ਮੈਥਮੈਟਿਕਸ ਦਾ ਸਵਾਲ ਹੈ? ਉਹ ਹਾਂ, ਤੁਸੀਂ ਮੈਨੂੰ ਦੱਸੋ, ਦੱਸ ਦਿਓ ਕਿ ਨਹੀਂ? ਇੰਨੇ ਵਰਿਆਂ ਤੋਂ ਤੁਸੀਂ ਕਿਉਂ ਨਹੀਂ ਕੰਪਲੀਟ ਕੀਤਾ? ਤੁਹਾਡਾ ਨੈਸ਼ਨਲ ਲੀਡਰ ਜਿਹੜਾ ਹੈ ਨਾ, ਉਹ ਮਾਨਸਰੋਵਰ ਜਾਂਦਾ, ਉੱਥੇ ਪੰਪਲੇਟ ਛਪਾਉਂਦਾ, ਮੈਂ ਕਿਹਾ ਮਾਨਸਰੋਵਰ ਕਿ ਨਰਮਦਾ ਜਾਂਦਾ ਉੱਥੇ, ਔਰ ਹਰ ਇੱਕ ਦਾ ਪਤਾ ਕਿ ਮੰਦਿਰ ਵਿੱਚ ਹਰ ਇੱਕ ਦਾ ਯਾਤਰਾ ਕਰਦੇ ਨੇ ਮੰਦਿਰ ਵਿੱਚ ਜਿੱਦਾਂ ਕਿ। ਚਲੋ ਮੈਂ ਤਾਂ ਮੈਂ ਸੋਖਾ ਕਰ ਦੇਣਾ, ਤੁਸੀਂ ਸਾਰੇ ਦਿਖਾਵਾ ਕਰ ਦਿਓ। केजरीवाल सिर्फ मंदिर के मुद्दे से घेर के अपने मुद्दों तो खुद को बचा तो नहीं गए, ब्रेक तो वापस आके सारे सवाल पूछांगे जरूर। केजरीवाल ने चंडीगढ़ तो पंजाब हरियाणा लिए केड़ा सियासी कार्ड खेडिया? माली साहब, तुम तो अरविंद केजरीवाल साहब बड़ी चंगी तरह समझते हो। केजरीवाल साहब जो चंडीगढ़ आते हैं सारे मुद्दों पर गल करते, मैं कले कले मुद्दे का भी जिक्र कर लूँगा। मालवीर सिंह माली, सवाल यह है कि अरविंद केजरीवाल कहते हैं कि असी मुद्दों की सियासत करते हैं, इनका मतलब यह होया इस तो पहला 70 साल 52 साल कुछ नहीं होया।
देखो जी केजरीवाल अज की करता जो तुम ओनू वेखना तो थोड़े सामने सवाल आ भी केजरीवाल कह के की आया इस राजनीति च अंदोलन दे विच सी ना जी उन्हें कहा भी असी उस राजनीति दे विच जावांगे असी उस राजनीति नू बदलांगे असी व्यवस्था बदलांगे उन्होंने किन्ने मुख मुद्दे लियाए सब तो बड़ा तो उन्होंने यह सी भ्रिष्टाचार नू खत्म करने खातर भी लोकपाल आ जिहड़ा ਉਹ ਅਸੀਂ ਨਿਯੁਕਤ ਕਰਾਂਗੇ ਜਿਹੜਾ ਨਿਰਪੱਖ ਹੋ ਜਿਹਦੇ ਕੋਲ ਇਹ ਸ਼ਕਤੀਆਂ ਹੋਣਗੀਆਂ ਕਿੱਥੇ ਗਿਆ ਜੀ ਉਹ ਲੋਕਪਾਲ ਉਹਨਾਂ ਦੀ ਆਪਣੀ ਪਾਰਟੀ ਦਾ ਲੋਕਪਾਲ ਸੀ ਜਿਹਦਾ ਬਹੁਤ ਨਾਮੀ ਬੰਦਾ ਸੀ ਐਡਮਿਰਲ ਰਾਮਦਾਸ ਜਦੋਂ ਪਾਰਟੀ ਦੇ ਵਿੱਚ ਪ੍ਰੋਬਲਮ ਆਈ ਜਦੋਂ ਜਾਂਚ ਦੀ ਗੱਲ ਆਈ ਸਭ ਤੋਂ ਪਹਿਲਾਂ ਉਹਨੂੰ ਕੁਰਸੀ ਤੋਂ ਲਾਇਆ ਦੂਜੀ ਗੱਲ ਉਹਨਾਂ ਨੇ ਕਿਹਾ ਸੀ ਅਸੀਂ ਹਾਈ ਕਮਾਂਡ ਕਲਚਰ ਖਤਮ ਕਰਾਂਗੇ ਜਿਹੜਾ ਪਾਰਟੀਆਂ ਦੇ ਵਿੱਚ ਇਹਨਾਂ ਨੇ ਬੰਧੂਆ ਮਜ਼ਦੂਰ ਬਣਾਏ ਹੋਏ ਨੇ ਅਸੀਂ ਉਹਨਾਂ ਨੂੰ ਖਤਮ ਕਰਾਂਗੇ ਪਾਰਟੀ ਦੇ ਵਿੱਚ ਅੰਦਰੂਨੀ ਜਮਹੂਰੀਅਤ ਲਿਆਵਾਂਗੇ ਅਮਲ ਕੀ ਆ ਜਿਸ ਵੀ ਬੰਦੇ ਨੇ ਕੇਜਰੀਵਾਲ ਤੇ ਸਵਾਲ ਕੀਤਾ ਉਹਨੂੰ ਬਾਹਰ ਦਾ ਰਸਤਾ ਵਿਖਾਇਆ ਕੱਲਾ ਰਸਤਾ ਨਹੀਂ ਵਿਖਾਇਆ ਉਹਦੇ ਨਾਲ ਗੱਲ ਨਹੀਂ ਕੀਤੀ ਅੱਜ ਤੱਕ ਕਹਿੰਦੇ ਰਹੇ ਪਹਿਲਾਂ ਪ੍ਰਸ਼ਾਂਤ ਭੂਸ਼ਣ ਕਹਿੰਦਾ ਰਿਹਾ ਵੀ ਸਾਡੇ ਨਾਲ ਬਹਿ ਕੇ ਸਾਹਮਣੇ ਗੱਲ ਕਰ ਛੋਟਾਪੁਰ ਛੋਟੇਪੁਰ ਜੀ ਇੱਥੇ ਕਹਿੰਦੇ ਰਹੇ ਮੈਂ ਕਹਿੰਦਾ ਮੇਰੇ ਨਾਲ ਆਮੋ ਸਾਹਮਣੇ ਗੱਲ ਕਰ ਕੁਮਾਰ ਵਿਸ਼ਵਾਸ ਕਹਿੰਦਾ ਰਿਹਾ ਵੀ ਮੇਰੇ ਨਾਲ ਸਾਹਮਣੇ ਬੈਠ ਕੇ ਗੱਲ ਕਰ ਕੇਜਰੀਵਾਲ ਨੂੰ ਹੁਣ ਖਹਿਰਾ ਵੀ ਕਹਿੰਦਾ ਵੀ ਮੀਟਿੰਗ ਕਰੋ ਸਾਡੇ ਸਾਹਮਣੇ ਬੈਠ ਕੇ ਗੱਲ ਕਰੋ ਉਹਨੇ ਨਹੀਂ ਗੱਲ ਕਰਨੀ ਪਾਰਟੀ ਜਮਹੂਰੀਅਤ ਆ ਜਿਹੜੀ ਉਹਨੇ ਬਿਲਕੁਲ ਖਤਮ ਕੀਤੀ ਆ ਵਨ ਮੈਨ ਪਾਰਟੀ ਆ ਉਹ ਤੁਸੀਂ ਦੇਖੋ ਤਾਂ ਸਹੀ ਨਾ ਵੀ ਕੋਈ ਵੀ ਬੰਦਾ ਪ੍ਰਸ਼ਾਂਤ ਭੂਸ਼ਣ ਜਿਹੜਾ ਅੱਜ ਐਡਾ ਵੱਡਾ ਚੈਲੰਜ ਬਣਿਆ ਹੋਇਆ ਹਾਲੀ ਸਾਹਿਬ ਜਾਮ ਆਦਮੀ ਪਾਰਟੀ ਦਾ ਕੋਈ ਇੱਥੇ ਬੁਲਾਰਾ ਹੁੰਦਾ ਤੁਸੀਂ ਇੰਨੀਆਂ ਗੱਲਾਂ ਕਰ ਸਕਦੇ ਬਿਲਕੁਲ ਜੀ ਮੈਂ ਵੱਧ ਕਰਨੀ ਆ ਸੀ ਮੈਂ ਕੋਈ ਆਮ ਆਦਮੀ ਪਾਰਟੀ ਤੋਂ ਟਿਕਟ ਲੈਣੀ ਹੈ ਜੀ ਉਹ ਤਾਂ ਹੁਣ ਸਾਨੂੰ ਡਿਕਟੇਟ ਕਰੀ ਜਾਂਦੇ ਆ ਕਿ ਖੈਰ ਤੁਹਾਡਾ ਨਾਲ ਬੁਲਾਇਆ ਕਰੋ ਨਹੀਂ ਦੇਖੋ ਜਦੋਂ ਆਪਾਂ ਜਿਹੜੀ ਤੁਸੀਂ ਗੱਲ ਸਾਡਾ ਕੰਮ ਹੈ ਸਾਰੇ ਤੜਿਆਂ ਨੂੰ ਸਵਾਲ ਜਵਾਬ ਕਰਨੇ ਨਹੀਂ ਠੀਕ ਆ ਤੁਹਾਡੀ ਗੱਲ ਮੈਂ ਪਿਛਲੇ ਸੋਚ ਵੀ ਤੁਹਾਡੇ ਨਾਲ ਗੱਲ ਕੀਤੀ ਸੀ ਵੀ ਉਹ ਪਾਰਟੀ ਦੇ ਵਿੱਚ ਸੰਵਾਦ ਰਚਾਉਣ ਦੀ ਥਾਂ ਉਹਨੂੰ ਹੱਲ ਕਰਨ ਦੀ ਥਾਂ ਐਂਟੀ ਡਿਫੈਕਸ਼ਨ ਲਾ ਦੇ ਡੰਡੇ ਨਾਲ ਉਹ ਦਬਾ ਰਹੇ ਨੇ ਬਾਕੀ ਸਾਰੇ ਕਾਸੇ ਨੂੰ ਉਹੀ ਕਿਉਂਕਿ ਉਹਨਾਂ ਕੋਲ ਕਾਨੂੰਨੀ ਮਾਨਤਾ ਆਮ ਆਦਮੀ ਪਾਰਟੀ ਦੀ ਉਹੀ ਹੁਣ ਟੀਵੀ ਵਾਲਿਆਂ ਨੂੰ ਡਿਕਟੇਟ ਕਰਨ ਲੱਗੇ ਵੀ ਇਹਨੂੰ ਬੁਲਾਓ ਇਹਨੂੰ ਨਾ ਬੁਲਾਓ ਇਹਨੂੰ ਨਾ ਬੁਲਾਓ ਹਾਲਾਂਕਿ ਤੁਸੀਂ ਜਿਹੜਾ ਪਹਿਲਾਂ ਵੀ ਐਡਜਸਟ ਕੀਤਾ ਉਹ ਵੀ ਉਹਨਾਂ ਨੂੰ ਖੁੱਲ੍ਹ ਦਿੱਤੀ ਵੀ ਅਸੀਂ ਦੂਜੇ ਨੂੰ ਤੁਹਾਡੇ ਸਾਹਮਣੇ ਨਹੀਂ ਬੁਲਾਵਾਂਗੇ ਹੁਣ ਉਹ ਕਹਿੰਦੇ ਉਹਨਾਂ ਨੂੰ ਕਿਸੇ ਸ਼ੋਅ ਦੇ ਵਿੱਚ ਵੀ ਨਾ ਬੁਲਾਓ ਤੁਸੀਂ ਡਾਂਗ ਦੇ ਜ਼ੋਰ ਨਾਲ ਕਾਨੂੰਨ ਦੇ ਜ਼ੋਰ ਨਾਲ ਗਲਤ ਗੱਲ ਦੇ ਜ਼ੋਰ ਨਾਲ ਤੁਸੀਂ ਕਿੱਥੋਂ ਤੱਕ ਕਿਹਨੂੰ ਪਰਾਂ ਕਰ ਦੋਗੇ ਸੋ ਜਿਹੜੀ ਆਪਣੀ ਗੱਲ ਚੱਲ ਰਹੀ ਸੀ ਨਾ ਜੀ ਵੀ ਜਿੰਨੇ ਸਾਰੇ ਫੰਡਾਂ 'ਚ ਪਾਰਦਰਸ਼ਤਾ ਦੀ ਗੱਲ ਸਭ ਤੋਂ ਵੱਡੀ ਸੀ ਵੀ ਪਾਰਟੀਆਂ 'ਚ ਕਰਪਸ਼ਨ ਖਤਮ ਕਰਨ ਲਈ ਫੰਡਾਂ 'ਚ ਪਾਰਦਰਸ਼ਤਾ ਕਰਨੀ ਆ ਪੰਜਾਬ ਤੇ ਪੰਜਾਬੋਂ ਬਾਹਰ ਅਰਬਾਂ ਰੁਪਏ ਇਕੱਠਾ ਕੀਤਾ ਕਿੱਥੇ ਆ ਫੰਡਾਂ ਦਾ ਹਿਸਾਬ ਜੀ ਤੁਸੀਂ ਮੈਨੂੰ ਇਹ ਦੱਸੋ ਸਾਡੀ ਵੈਬਸਾਈਟ ਖਰਾਬ ਹੋ ਗਈ ਕੋਈ ਚੋਣ ਫੰਡਾਂ ਦਾ ਹਿਸਾਬ ਨਹੀਂ ਦਿੱਤਾ ਅਜੇ ਤੱਕ ਪੰਜਾਬ ਦਿਆਂ ਦਾ ਸਾਰੇ ਬਾਹਰਲੇ ਲੋਕ ਇੰਨਾ ਰੌਲਾ ਪਾਉਂਦੇ ਤਾਂ ਵਾਰ ਵਾਰ ਅੱਜ ਵੀ ਇਹ ਗੱਲ ਕਹਿ ਗਏ ਭ੍ਰਿਸ਼ਟਾਚਾਰ ਮੁਕਤ ਪੰਜਾਬ ਭ੍ਰਿਸ਼ਟਾਚਾਰ ਮੁਕਤ ਕੇਪੀ ਦੀ ਭ੍ਰਿਸ਼ਟਾਚਾਰ ਮੰਨ ਲਓ ਭਗਵੰਤ ਮਾਨ ਇਹਨਾਂ ਦਾ ਅੱਜ ਸਭ ਤੋਂ ਵੱਡਾ ਲੀਡਰ ਆ ਵਾਰ ਵਾਰ ਉਹ ਕਹਿੰਦਾ ਮੈਂ ਗਰੰਟਾਂ ਦੇ ਪੈਸੇ ਦਾ ਹਿਸਾਬ ਦਿਉਂ ਗਰੰਟਾਂ 'ਚ ਉਹ ਹੀਰੀ ਫੇਰੀ ਕਰ ਨਹੀਂ ਸਕਦਾ ਕਿਉਂਕਿ ਸਰਕਾਰੀ ਸਿਸਟਮ ਦੇ ਵਿੱਚ ਆ ਕੇ ਗਰੰਟਾਂ ਖਰਚੀਆਂ ਜਾਣੀਆਂ ਨੇ ਉੱਥੇ ਕਰੂ ਅਗਲੇ ਗਰਦਨ ਤੋਂ ਉਹਦੀ ਫੜ ਲੈਣਗੇ ਪਰ ਉਹਨੂੰ ਉਹ ਪੁੱਛੋ ਵੀ ਜਿਹੜੇ ਫੰਡ ਇਕੱਠੇ ਹੋਏ ਸੀ ਤੇਰੀ ਚੋਣ ਵਾਲੇ ਉਹਨਾਂ ਦਾ ਹਿਸਾਬ ਕਿਤਾਬ ਕਿੱਥੇ ਆ ਉਹਨਾਂ ਦੀਆਂ ਪਰਚੀਆਂ ਕਿੱਥੇ ਨੇ ਠੀਕ ਹੈ ਸਨਵਾਰੀਆ ਸਾਹਿਬ ਜੀ ਸਵਾਲ ਆ ਤੁਹਾਡੇ ਤੇ ਪਹਿਲਾਂ ਮੰਦਰ ਮਸਜਿਦ ਵਾਲਾ ਚੁੱਕਿਆ ਇੱਕ ਸਵਾਲ ਇਹ ਵੀ ਚੁੱਕਿਆ ਕਿ ਭ੍ਰਿਸ਼ਟਾਚਾਰ ਕਰਦੀਆਂ ਨੇ ਸਰਕਾਰਾਂ ਇਸ ਕਰਕੇ ਭ੍ਰਿਸ਼ਟਾਚਾਰ ਮੁਕਤ ਸ਼ਾਸਨ ਦੇਣਾ ਸਾਡਾ ਕੰਮ ਹੈ ਅਤੇ ਅਸੀਂ ਉਸ ਲਈ ਜੱਦੋਜਹਿਦ ਕਰ ਰਹੇ ਹਾਂ ਇੱਕ ਉਹਨਾਂ ਨੇ ਨਾਲ ਇਹ ਵੀ ਗੱਲ ਕਹਿਤੀ ਕਿ ਲੋਕ ਅੱਜ ਕੱਲ੍ਹ ਗੱਲਾਂ ਕਰਦੇ ਆ ਖਟਾਰਾ ਸਰਕਾਰਾਂ ਹਰਿਆਣਾ 'ਚ ਕੇਪੀ ਜੀ ਹੁਣੇ ਸਾਡੇ ਮੱਲੀ ਸਾਹਿਬ ਐਕਸਪਰਟ ਨੇ ਪੋਲੀਟੀਕਲ ਐਕਸਪਰਟ ਨੇ ਉਹਨਾਂ ਦੇ ਕਰਪਸ਼ਨ 'ਤੇ ਤੋਂ ਦੱਸਤਾ ਮੈਂ ਉਹਨਾਂ ਨੇ ਪੋਲੀਟੀਕਲ ਨਹੀਂ ਐਂਗਲ ਲਿਆ ਮੈਂ ਪੋਲੀਟੀਕਲ ਕਹਿਣਾ ਕਿ ਇਹਨਾਂ ਦੀ ਜਿਹੜੀ ਸਰਕਾਰ ਦਿੱਲੀ ਵਿੱਚ ਭ੍ਰਿਸ਼ਟਾਚਾਰ ਮੁਕਤ ਸਰਕਾਰ ਦੇਣ ਵਾਸਤੇ ਸੁਸ਼ਾਸਨ ਦੇਣ ਵਾਸਤੇ ਆਈ ਸੀ ਤੁਸੀਂ ਦੱਸਿਆ ਕਿ ਕਿੰਨੇ ਸਾਰੇ ਇਹਨਾਂ ਦੇ ਮਿਨਿਸਟਰ ਭ੍ਰਿਸ਼ਟਾਚਾਰਾਂ 'ਤੇ ਨੀ ਡਿਊਪਡ ਗਰਦਨ ਤਾਂ ਹੀ ਡੁੱਬੇ ਪਏ ਨੇ ਉੱਥੇ ਇਹ ਇਹਨਾਂ ਨੂੰ ਤਾਂ ਪਤਾ ਹੀ ਨਹੀਂ ਕਿ ਕਹਿਣਾ ਕੀ ਚਾਹੁੰਦਾ ਹੈ ਉਹ ਭ੍ਰਿਸ਼ ਹੁਣ ਭਗਵੰਤ ਮਾਨ ਦੀ ਗੱਲ ਹੋਈ ਉਹ ਕਹਿੰਦੇ ਮੈਂ ਜਿਹੜਾ ਗ੍ਰਾਂਟ ਦੀ ਗ੍ਰਾਂਟ ਤੋਂ ਡਿਪਟੀ ਕਮਿਸ਼ਨਰ ਜਾਂ ਕਿਸੇ ਸਰਕਾਰ ਦੇ ਆਉਂਦਾ ਦੇਣਾ ਹੀ ਪਊਗਾ ਬਟ ਜਿਹੜਾ ਡੋਨੇਸ਼ਨ ਆਈ ਸੀ ਉਹਨੇ ਦੇ ਬਹਾਨੇ ਕਰਦੇ ਨੇ ਸਾਰੇ ਤੁਸੀਂ ਵੀ ਨਹੀਂ ਦਿੰਦੇ ਗੇ ਕਿਹਦਾ ਫੰਡਸ ਦਾ ਹਿਸਾਬ ਤਾਂ ਤੁਸੀਂ ਵੀ ਨਹੀਂ ਦਿੰਦੇ ਗੇ ਨਹੀਂ ਦੇਖੀਏ ਮੈਂ ਤੁਸੀਂ ਦਿੰਦੇ ਹੋ ਨਹੀਂ ਫੰਡ ਸਾਡਾ ਪਾਰਟੀ ਦੇ ਦਾਇਰੇ ਚ ਆਉਂਦੀਆਂ ਸਿਆਸੀ ਪਾਰਟੀਆਂ ਤੁਸੀਂ ਦਿੰਦੇ ਹੋ ਹਾਂ ਫੰਡਸ ਦਾ ਹਿਸਾਬ ਦਿੰਦੇ ਹੋ ਤੁਸੀਂ ਪੂਰਾ ਹਿਸਾਬ ਸਾਡੇ ਕੋਲ ਪੂਰਾ ਹਿਸਾਬ ਹੈ ਆ ਸਾਡੀ ਗਵਰਨਮੈਂਟ ਹੈ ਜਿਹੜੀ ਕਹੇ ਕਿ ਡੋਨੇਸ਼ਨ 2000 ਤੋਂ ਜ਼ਿਆਦਾ ਨਹੀਂ ਦੇਣਾ ਉਹ ਵੀ ਚੈੱਕ ਕੇ ਦੁਆਰਾ ਦੇਣਾ ਇਹ ਸਾਡੀ ਸਰਕਾਰ ਉੱਤੇ ਕੀਤੀ ਸੀ ਤੇ ਇਹ ਕਿੱਥੇ ਭ੍ਰਿਸ਼ਟਾਚਾਰ ਹੈ ਸਾਰਾ ਕੁਝ ਪਤਾ ਪਬਲਿਕ ਡੋਮੇਨ 'ਚ ਹੈਗਾ ਕਿੰਨੇ ਫੰਡਸ ਆ ਰਹੇ ਤੁਹਾਨੂੰ ਉਹ ਨਹੀਂ ਨਹੀਂ ਪੂਰਾ ਪੂਰਾ ਤੁਸੀਂ ਖੁਦ ਦਿਖਾਇਆ ਆਪਣੇ ਟੀਵੀ ਤੇ ਕਿ ਕਿੰਨੇ ਕਰੋੜ ਰੁਪਏ ਸਾਨੂੰ ਮਿਲੇ ਨੇ ਡੋਨੇਸ਼ਨ ਤੇ ਮੈਂ ਕਾਨੂੰਨ ਸਾਡੀ ਸਰਕਾਰ ਪਹਿਲੀ ਵਾਰ ਲੈ ਕੇ ਆਈ ਤੁਸੀਂ ਸੋਚਿਆ ਨੇ ਮੇਰੇ ਤੇ ਨਾ ਸਵਾਲ ਆ ਜਾਵੇ ਤਾਰਾ ਸੰਧੂ ਫੰਡਸ ਦੇ ਬਾਰੇ ਕੋਈ ਵੀ ਨਹੀਂ ਦੱਸਦਾ ਕਿਉਂ ਨਹੀਂ ਦੱਸਦੇ ਫੰਡਸ ਬਾਰੇ ਇਹ ਸਭ ਤੋਂ ਵੱਧ ਕਰਪਸ਼ਨ ਨਹੀਂ ਹੈਗੀ ਜਦੋਂ ਫੰਡਸ ਬਾਰੇ ਦੱਸਿਆ ਨਾ ਜਾਵੇ ਕਿ ਨਹੀਂ ਕਰਪਸ਼ਨ ਇਹਨੂੰ ਕਹਿੰਦੇ ਕਰਪਸ਼ਨ ਹੀ ਹੈ ਤਾਂ ਕਿਉਂ ਨਹੀਂ ਦੱਸਦੀਆਂ ਸਿਆਸੀ ਪਾਰਟੀਆਂ ਫੰਡਸ ਬਾਰੇ ਕਿਉਂ ਨਹੀਂ ਦੱਸਦੀਆਂ ਫਿਰ ਅਰਵਿੰਦ ਕੇਜਰੀਵਾਲ ਸਹੀ ਸਵਾਲ ਕਰ ਰਿਹਾ ਹੈ
चाहे ਤੁਸੀਂ ਉਹਨਾਂ ਦੇ ਸਵਾਲ ਚੁੱਕੀ ਜਾਓ। ਅਰਵਿੰਦ ਕੇਜਰੀਵਾਲ ਪਹਿਲਾਂ ਦੱਸ ਦੇ, ਹਾਂ ਜੀ ਉਹ ਦੱਸ ਦੇ। ਉਹ ਕਹਿੰਦੇ ਮੈਂ ਦੱਸਦਾ ਸੀਗਾ, ਤੁਸੀਂ ਸਾਰੇ ਪ੍ਰੈਸ਼ਰ ਪਾਉਣ ਲੱਗ ਪਏ ਉਹਨਾਂ ਜਿਹੜੇ ਉਹਨਾਂ ਨੂੰ ਫੰਡ ਦਿੰਦੇ ਸੀ। ਤੁਸੀਂ ਦੱਸੋ ਕੇਪੀ ਜੀ, ਬੰਦਾ ਕਿੱਡਾ ਵੱਡਾ ਕਨਫਿਊਜ਼ਨ ਕ੍ਰੀਏਟ ਕਰਦਾ ਪੋਲੀਟੀਕਲੀ। ਤੁਸੀਂ ਉਹਦੀ ਆਈਡੀਓਲੋਜੀ ਦੇਖੋ, ਹਰਿਆਣੇ ਨੂੰ ਹਰਿਆਣਾ ਵੰਡ ਦੀ ਵਧਾਈ, ਪੰਜਾਬ ਨੂੰ ਵੰਡ ਦਾ ਦੁੱਖ। ਇਹ ਦੋ ਥੀਸਿਸ ਤਾਂ ਨਹੀਂ ਨਾ ਹੋ ਸਕਦੇ। ਜਾਂ ਤਾਂ ਤੁਸੀਂ ਕਹੋ ਵੀ ਮਹਾ ਪੰਜਾਬ ਠੀਕ ਸੀ, ਉਹਦੀ ਵੰਡ ਨਹੀਂ ਸੀ ਹੋਣੀ ਚਾਹੀਦੀ, ਜਾਂ ਕਹੋ ਵੀ ਵਿਕਾਸ ਦੇ ਲਈ ਹਰਿਆਣਾ ਤੇ ਹਿਮਾਚਲ ਉਹਦੇ ਵਿੱਚੋਂ ਨਿਕਲੇ ਆ, ਤੇ ਫਿਰ ਪੰਜਾਬ ਨੂੰ ਵੰਡ ਦਾ ਪੰਜਾਬੀ ਸੂਬਾ ਜਿਹੜੇ ਤਰੀਕੇ ਨਾਲ ਬਣਾਇਆ ਗਿਆ ਉਹ ਤੇ ਦੁੱਖ ਆ। ਦੇਖੋ ਸਾਰੇ ਦੇਸ਼ ਦੇ ਸੂਬੇ ਬਣੇ ਸੰਵਿਧਾਨ ਦੇ ਕਾਨੂੰਨ ਦੇ ਅਨੁਸਾਰ ਬਣੇ, ਪਰ ਜਦੋਂ ਪੰਜਾਬੀ ਸੂਬਾ ਬਣਾਉਣ ਦਾ ਮਸਲਾ ਆਇਆ ਉਹ ਕਾਨੂੰਨ ਪਾਸੇ ਰੱਖਤਾ, ਇੱਕ ਨਵਾਂ ਕਾਨੂੰਨ ਬਣਾਤਾ ਕਿ ਪੰਜਾਬ ਦੇ ਕੁਦਰਤੀ ਸਰੋਤ ਆ ਉਹ ਸਾਂਝੇ ਹੋਣਗੇ, ਚੰਡੀਗੜ੍ਹ ਸਾਂਝੇ ਹੋਣਗੇ, ਪੰਜਾਬੀ ਬੋਲੇ ਇਲਾਕੇ ਬਾਹਰ ਰੱਖਤੇ। ਜੇ ਅਸੂਲੀ ਤੌਰ 'ਤੇ ਜਿਹੜੇ ਅਸੂਲਾਂ ਦੇ ਨਾਲ ਦੂਜੇ ਸੂਬੇ ਬਣਾਏ ਸੀ, ਜਿਹੜੇ ਸੰਵਿਧਾਨਕ ਕਾਨੂੰਨਾਂ ਅਨੁਸਾਰ ਦੂਜੇ ਸੂਬਿਆਂ ਨੂੰ ਹੱਕ ਦਿੱਤੇ ਸੀ ਵੀ ਜਿਹੜਾ ਓਰਿਜਨਲ ਸੂਬਾ ਰਾਜਧਾਨੀ ਉਹਦੀ ਹੋਊਗੀ, ਹੁਣ ਤੁਹਾਡੇ ਸਾਹਮਣੇ ਹੈਦਰਾਬਾਦ ਵੀ ਗਈ ਹੈ ਅਤੇ ਉਹਨਾਂ ਨੂੰ ਨਵੀਂ ਬਣਾ ਕੇ ਦਿੱਤੀ ਆ। ਸੋ ਉਹ ਸਾਰੇ ਅਸੂਲ ਪੰਜਾਬ ਬਣਾਉਣ ਵੇਲੇ ਜਿਹੜੇ ਭੰਗ ਕੀਤੇ ਨੇ, ਜਿਹਦਾ ਪੰਜਾਬ ਨੂੰ ਨੁਕਸਾਨ ਹੋਇਆ, ਸਾਨੂੰ ਉਹਦਾ ਦੁੱਖ ਆ। ਮੈਂ ਇੱਕ ਸਵਾਲ ਤੁਹਾਨੂੰ ਕਰਨਾ ਚਾਹੁੰਦਾ ਮਾਲੀ ਸਾਹਿਬ, ਇਹਦੇ ਨਾਲ ਹੀ ਰਿਲੇਟਡ ਹੈ। ਚੰਡੀਗੜ੍ਹ ਅਤੇ SYL ਦਾ ਜਦੋਂ ਵੀ ਮੁੱਦਾ ਹੁੰਦਾ, ਉਦੋਂ ਜਿਹੜੇ ਕੌਮੀ ਲੀਡਰ ਆਪਦੇ ਆਪ ਨੂੰ ਕੌਮੀ ਲੀਡਰ ਕਹਿੰਦੇ ਆ, ਉਹ ਦੁਬਿਧਾ 'ਚ ਪੈ ਜਾਂਦੇ ਆ। ਅਸੀਂ ਕਿਹਦੇ ਨਾਲ ਖੜੀਏ? ਨਹੀਂ, ਦੁਬਿਧਾ 'ਚ ਪੈਣਾ ਕਿਉਂਕਿ ਜਦੋਂ SYL ਅਤੇ ਅਰਵਿੰਦ ਕੇਜਰੀਵਾਲ ਦੇ ਪਹਿਲਾਂ ਵੀ ਬਿਆਨ ਤੁਸੀਂ ਸੁਣੇ ਆ ਅਤੇ ਹੁਣ ਬਿਆਨ ਆ ਜਿਹੜੇ ਹੁਣ ਉਹਨਾਂ ਦੇ ਬੜੇ ਬਦਲਵੇਂ ਆ। ਦੇਖੋ ਜੀ, ਗੱਲ ਇਹ ਆ, ਜਦੋਂ ਤੁਸੀਂ ਅਸੂਲ ਦੀ ਰਾਜਨੀਤੀ ਕਰੋਗੇ, ਜੋ ਮੁਲਕ ਦਾ ਕਾਨੂੰਨ ਆ, ਮੈਂ ਨਹੀਂ ਕਹਿੰਦਾ ਉਹਨੂੰ ਨਵੀਂ ਵੱਡੀ ਚੇਂਜ ਲਿਆਓ, ਜੋ ਮੁਲਕ ਦਾ ਕਾਨੂੰਨ ਆ, ਮੁਲਕ ਦਾ ਲਾਅ ਆਫ ਲੈਂਡ ਆ, ਅਸੂਲ ਆ, ਜਦੋਂ ਤੁਸੀਂ ਉਹਦੀ ਨੀਤੀ ਦੀ ਗੱਲ ਕਰੋਗੇ ਤੁਹਾਨੂੰ ਕੋਈ ਬਿਆਨ ਬਦਲਣ ਦੀ ਲੋੜ ਨਹੀਂ, ਤੁਹਾਨੂੰ ਕੋਈ ਹੇਰਾਫੇਰੀ ਨਹੀਂ। ਤੁਸੀਂ ਚੰਡੀਗੜ੍ਹ ਚੋਣਾਂ ਦੇ ਵਿੱਚ ਪੰਜਾਬ ਕਾ ਪਾਣੀ ਹੈ ਜੀ, ਪੰਜਾਬ ਕੋ ਮਿਲੇਗਾ, ਪੰਜਾਬ ਕੋ ਦੇਣੇ ਕੇ ਲੀਏ ਪੰਜਾਬ ਕੇ ਪਾਸ ਪਾਣੀ ਹੀ ਨਹੀਂ, ਦਿੱਲੀ ਜਾ ਕੇ ਸਭੀ ਕਾ ਪਾਣੀ ਹੈ ਜੀ, ਸਭੀ ਕੋ ਮਿਲਣਾ ਚਾਹੀਏ, ਕਿਉਂਕਿ ਅਨਪ੍ਰਿੰਸੀਪਲਡ ਰਾਜਨੀਤੀ ਆ। ਜਦੋਂ ਅਸੂਲੀ ਰਾਜਨੀਤੀ ਦੀ ਗੱਲ ਕਰੋ, ਤੁਸੀਂ ਕਹੋ ਵੀ ਜਿਵੇਂ ਦੇਸ਼ ਦੇ ਵਿੱਚ ਸਾਰੇ ਸੂਬੇ ਬਣੇ ਨੇ, ਜਿਵੇਂ ਪਾਣੀਆਂ ਦੀ ਵੰਡ ਹੋਈ ਆ, ਕੁਦਰਤੀ ਸਰੋਤਾਂ ਦੀ ਵੰਡ ਹੋਈ ਆ, ਜਿਵੇਂ ਰਾਜਧਾਨੀਆਂ ਦਿੱਤੀਆਂ ਗਈਆਂ ਨੇ, ਉਹੀ ਕਾਨੂੰਨ ਪੰਜਾਬ ਤੇ ਲਾਗੂ ਹੋਵੇ। ਅਸੂਲਾਂ ਦੀ ਸਿਆਸਤ ਖਤਮ ਹੋਈ ਆ ਮਾਲੀ ਸਾਹਿਬ, ਅਸੂਲਾਂ ਦੀ ਸਿਆਸਤ ਖਤਮ ਹੋ ਗਈ ਆ। ਬਿਲਕੁਲ ਜੀ, ਬੇਅਸੂਲੀ ਸਿਆਸਤ ਚੱਲ ਰਹੀ ਹੈ ਪੰਜਾਬ ਬਾਰੇ ਖਾਸ ਕਰਕੇ। ਤਰਸ ਸੰਦੋ, ਅਸੂਲਾਂ ਦੀ ਸਿਆਸਤ ਕੋਈ ਨਹੀਂ ਕਰਦਾ ਹੁਣ, ਨਾ ਤੁਸੀਂ ਕਰਦੇ ਹੋ ਨਾ ਉਹ ਕਰਦੇ। ਦੇਖੋ, ਮੈਂ ਇੱਕ ਗੱਲ ਕਹਿਣੀ ਚਾਹੁੰਦਾ ਇੱਥੇ, ਪਾਣੀਆਂ ਦੇ ਸੰਬੰਧ ਦੇ ਵਿੱਚ ਹੋਰ ਕਿਸੇ ਸੂਬੇ ਦੀ ਵੰਡ ਦੇ ਵਿੱਚ ਪਾਣੀ ਉਸ ਤਰੀਕੇ ਨਾਲ ਨਹੀਂ ਗਏ ਜਿਸ ਤਰ੍ਹਾਂ ਸਾਡਾ 80% ਪਾਣੀ ਪੰਜਾਬ ਦਾ ਜਿਹੜਾ ਉਹ ਪਾਕਿਸਤਾਨ 'ਚ ਜਿਹੜੀ 1960 'ਚ ਰਾਵਲਪਿੰਡੀ 'ਚ ਵੰਡ ਹੋਈ ਹੈ, 2.5 ਦਰਿਆਵਾਂ ਦੀ ਸਾਡਾ ਚੱਲਿਆ ਗਿਆ। ਇਸ ਹਕੀਕਤ ਨੂੰ ਸਾਰੇ ਮੁਲਕ ਨੂੰ ਵੀ ਸਮਝਣਾ ਚਾਹੀਦਾ, ਸਾਰੀਆਂ ਸਰਕਾਰਾਂ ਨੂੰ ਅਤੇ ਸਾਰੀਆਂ ਧਿਰਾਂ ਨੂੰ ਸਮਝਣਾ ਚਾਹੀਦਾ ਕਿ ਪੰਜਾਬ ਕੋਲ ਪਾਣੀ ਨਹੀਂ। ਇਸ ਕਰਕੇ ਇਹ ਮੈਂ ਮਾਲੀ ਹੋਣਾ ਨਾ, ਮੈਂ ਇਹ ਸਹਿਮਤ ਹੈ ਕਿ ਪੰਜਾਬ ਨਾਲ ਇਹ ਜਿਹੜਾ 1966 ਵੇਲੇ ਇਹ ਇਨਜਸਟਿਸ ਹੋਇਆ ਉਹ ਹੁਣ SYL 'ਚ ਕਰ ਦੇਣ, ਪਰ ਜਿੱਥੋਂ ਤੱਕ ਕੇਜਰੀਵਾਲ ਦੀ ਕਨਫਿਊਜ਼ਡ ਪੋਲੀਟਿਕਸ 'ਚ ਅਸੀਂ ਸਮਝਦੇ ਹਾਂ ਵੀ ਕੁਛ ਪੰਜਾਬ ਨੂੰ ਭੁਲਾ ਦਿਓ। 3 ਦਿਨ ਪਹਿਲਾਂ ਇਹਨੇ ਕਿਹਾ ਕਿ ਦਿੱਲੀ ਦਾ ਪ੍ਰਦੂਸ਼ਣ ਜਿਹੜਾ ਪੰਜਾਬ ਹਰਿਆਣਾ ਅਤੇ UP ਦੇ ਕਰਕੇ ਹੈ, ਤੇ ਅੱਜ ਕਹਿ ਗਿਆ ਇਕੱਲੇ ਪੰਜਾਬ ਕਰਕੇ। ਚਲੋ ਇੱਕ ਹੋਰ ਛੋਟਾ ਬ੍ਰੇਕ ਲਵਾਂ, ਬ੍ਰੇਕ ਤੋਂ ਵਾਪਸ ਆਵਾਂਗੇ। ਅਰਵਿੰਦ ਕੇਜਰੀਵਾਲ ਨੂੰ ਚੰਡੀਗੜ੍ਹ 'ਚ ਬੈਠਿਆਂ ਇਕੱਲਾ ਹਰਿਆਣਾ ਹੀ ਕਿਉਂ ਦਿਖਦਾ ਪਿਆ ਸੀਗਾ? ਪੰਜਾਬ ਬਾਰੇ ਜਦੋਂ ਵੀ ਸਵਾਲ ਆਉਂਦਾ ਸੀਗਾ ਉਦੋਂ ਟਾਲਦੇ ਰਹਿੰਦੇ ਸੀਗੇ, ਪਰ ਵਿੱਚ ਉਹਨਾਂ ਨੂੰ ਜਵਾਬ ਦੇਣੇ ਪਏ ਕਿਉਂਕਿ ਪੱਤਰਕਾਰ ਵਾਰ ਵਾਰ ਸਵਾਲ ਪੁੱਛਦੇ ਸੀ। ਸਵਾਲ ਪੁੱਛਣਾ ਸਾਡਾ ਕੰਮ ਹੈ, ਸਾਨੂੰ ਕੋਈ ਦੱਸ ਨਹੀਂ ਸਕਦਾ ਕਿਹੜੇ ਧੜੇ ਨੂੰ ਪੁੱਛੋ ਅਤੇ ਕਿਹੜੇ ਨੂੰ ਨਾ ਪੁੱਛੋ। ਬ੍ਰੇਕ ਤੋਂ ਵਾਪਸ ਆ ਰਹੇ। ਕੇਜਰੀਵਾਲ ਨੇ ਚੰਡੀਗੜ੍ਹ ਤੋਂ ਪੰਜਾਬ ਹਰਿਆਣਾ ਲਈ ਕਿਹੜਾ ਸਿਆਸੀ ਕਾਰਡ ਖੇਡਿਆ? ਮਾਲੀ ਸਾਹਿਬ, ਇਸ ਸਵਾਲ ਦਾ ਜਵਾਬ ਹੈਗਾ ਤੁਹਾਡੇ ਕੋਲ? ਜਦੋਂ ਉਹ ਚੰਡੀਗੜ੍ਹ 'ਚ ਬੈਠਦੇ ਆ ਉਹਨਾਂ ਨੂੰ ਹਰਿਆਣਾ ਹੀ ਹਰਿਆਣਾ ਦਿਖਦਾ, ਕਿਉਂਕਿ ਸਵਾਲ ਇਹ ਕੀਤਾ ਜਾਂਦਾ ਕਿ ਕੀ ਕਰੀ ਜਾਂਦੇ ਯਾਰ, ਉਹਨਾਂ ਨੂੰ ਕੋਈ ਇੰਨਾ ਟਾਈਮ ਹੈ ਨਹੀਂ ਗਾ ਯਾਰ, ਇਹਨੇ ਐਕਸਪੈਰੀਮੈਂਟ ਨਾ ਕਰੋ।
ਕਿਹੜੀ ਰਾਜਨੀਤੀ ਕਰਦੇ ਨੇ ਕੇਜਰੀਵਾਲ। ਸਵਾਲ ਅਸੀਂ ਇੱਕੋ ਪੁੱਛ ਰਹੇ ਹਾਂ, ਸਵਾਲ ਅਸੀਂ ਇਹ ਪੁੱਛ ਰਹੇ ਹਾਂ ਕਿ ਅਰਵਿੰਦ ਕੇਜਰੀਵਾਲ ਨੇ ਚੰਡੀਗੜ੍ਹ ਤੋਂ ਪੰਜਾਬ ਹਰਿਆਣਾ ਲਈ ਕਿਹੜਾ ਸਿਆਸੀ ਕਾਰਡ ਖੇਡਿਆ। ਮਾਲੀ ਸਾਹਿਬ, ਇਸ ਸਵਾਲ ਦਾ ਜਵਾਬ ਹੀ ਦੇ ਦਿਓ ਕਿ ਕਿਹੜਾ ਸਿਆਸੀ ਕਾਰਡ ਖੇਡ ਕੇ ਗਏ ਆ। ਇਹ ਸਵਾਲ ਵੀ ਹੈਗਾ ਕਿਉਂਕਿ ਉੱਥੇ ਕਿਹਾ ਜਾ ਰਿਹਾ ਸੀ ਵਾਰ ਵਾਰ ਪ੍ਰੈਸ ਕਾਨਫਰੰਸ ਵਿੱਚ ਕਿ ਹਰਿਆਣਾ ਦੇ ਸਵਾਲ ਕੀਤੇ ਜਾਣ। ਜਦੋਂ ਹਰਿਆਣਾ ਦਾ ਜ਼ਿਕਰ ਹੁੰਦਾ, ਹਰਿਆਣਾ ਨੂੰ ਉਹ ਪਰਾਲੀ ਦੇ ਮੁੱਦੇ 'ਤੇ ਕਲੀਨ ਚਿੱਟ ਦੇ ਕੇ ਜਾਂਦੇ ਆ, ਉਹ ਨਾਲ ਸੈਟੇਲਾਈਟ ਦੀ ਤਸਵੀਰਾਂ ਵੀ ਦਿਖਾਉਂਦੇ ਆ, ਅਤੇ ਪੰਜਾਬ ਹੀ ਉਹਨਾਂ ਨੂੰ ਜ਼ਿੰਮੇਵਾਰ ਲੱਗਦਾ ਪਰਾਲੀ ਦੇ। ਦੇਖੋ, ਅਸਲ ਦੇ ਵਿੱਚ ਨਾ ਕੇਜਰੀਵਾਲ ਨੇ ਪੰਜਾਬ ਆ ਜਿਹੜਾ ਪੰਜਾਬ ਤਾਂ ਧੱਕੇ ਨਾਲ ਉਹਦੀ ਝੋਲੀ 'ਚ ਜਾ ਪਿਆ, ਕਿਉਂਕਿ ਪੰਜਾਬ ਦੇ ਲੋਕ ਅੱਕੇ ਹੋਏ ਸੀ ਬਹੁਤ ਬੁਰੀ ਤਰ੍ਹਾਂ, ਬਦਲਾਅ ਚਾਹੁੰਦੇ ਸੀ, ਰਾਜਨੀਤੀ ਚਾਹੁੰਦੇ ਸੀ। ਤੁਹਾਨੂੰ ਪਤਾ ਵੀ ਲੋਕ ਸਭਾ ਦੀ ਚੋਣ ਤੋਂ ਪਹਿਲਾਂ ਕੇਜਰੀਵਾਲ ਦਾ ਨਾਂ ਇੱਥੇ ਜਥੇਬੰਦਕ ਢਾਂਚਾ ਨਾ ਯੂਨਿਟ, ਪੰਜਾਬ ਦੇ ਲੋਕਾਂ ਦੀ ਜ਼ੋਰਦਾਰ ਮੰਗ ਸੀ ਕੋਈ ਬਦਲ ਆਵੇ, ਅਤੇ ਉਹ ਨਾਰੇ ਉਹਨਾਂ ਨੇ ਦੇਖੇ। ਉਸ ਤੋਂ ਬਾਅਦ ਕੇਜਰੀਵਾਲ ਨੇ ਪੰਜਾਬ ਦੀ ਸਿਆਸੀ ਲੀਡਰਸ਼ਿਪ ਨੂੰ ਲਗਾਤਾਰ ਖਤਮ ਕੀਤਾ, ਲਗਾਤਾਰ ਖਤਮ ਕੀਤਾ। ਇਕੱਲਾ ਇਕੱਲਾ ਕਰਕੇ ਕੋਈ ਸਿਆਸੀ ਲੀਡਰ ਉੱਭਰ ਨਹੀਂ ਦੇਣਾ ਚਾਹੁੰਦਾ ਉਹ। ਹੁਣ ਖੈਰਾ ਉਹਦੇ ਨਿਸ਼ਾਨੇ 'ਤੇ ਆ, ਇਸ ਕਰਕੇ ਉਹਨੇ ਕਰਨੀ ਆ ਰਾਸ਼ਟਰਵਾਦੀ ਰਾਜਨੀਤੀ, ਉਹਨੇ ਕਰਨੀ ਆ ਹਰਿਆਣਾ ਦੇ ਹਿੱਤਾਂ ਦੀ ਰਾਜਨੀਤੀ। ਉਹਦੇ ਖਾਤਰ ਉਹਨੂੰ ਪੰਜਾਬ ਦਾ ਬਲੀ ਦਾ ਬੱਕਰਾ ਬਣਾਉਣਾ ਪੈ ਜੇ, ਉਹ ਕੋਈ ਨਹੀਂ ਝਿਜਕਦਾ। ਤੱਥ ਦੇਖੋ ਜੀ ਤੁਸੀਂ, ਹੁਣ ਪਰਾਲੀ ਵਾਲੇ ਉਹ ਗੱਲ ਕਰਦੇ ਨੇ, ਸਰਕਾਰੀ ਅੰਕੜੇ ਨੇ ਵੀ ਪਹਿਲਾਂ ਦੇ ਮੁਕਾਬਲੇ 72% ਪਰਾਲੀ ਘੱਟ ਸੜੀ ਆ, ਸੜੀ ਆ ਪੰਜਾਬ 'ਚ ਪਰਾਲੀ। ਤੁਸੀਂ 5 ਪਰਾਲੀਆਂ ਫੋਟੋਆਂ ਲੈ ਕੇ ਤੁਸੀਂ ਹਰਿਆਣੇ ਨੂੰ ਕਹਿੰਦੇ ਹੋ ਹਰਿਆਣੇ 'ਚ ਤਾਂ ਸੜੀ ਨਹੀਂ, ਅਤੇ ਪੰਜਾਬ ਆ ਜਿਹੜਾ ਉਹਨੇ ਦੇਖ ਲਿਆ ਵੀ ਪੰਜਾਬ 'ਚ ਤਾਂ ਹੁਣ ਗੱਲ ਬਣ ਨਹੀਂ ਰਹੀ, ਪੰਜਾਬ 'ਚ ਤਾਂ ਕੋਈ ਸਾਡੀ ਗੱਲ ਸੁਣ ਨਹੀਂ ਰਿਹਾ। ਇਸ ਕਰਕੇ ਉਹਨੇ ਹਰਿਆਣੇ ਦੇ ਲੋਕਾਂ ਨੂੰ ਭਰਮਾਉਣ ਲਈ ਇਹ ਕਾਰਡ ਆ ਜਿਹੜਾ ਇਹ ਖੇਡਿਆ, ਪੰਜਾਬ ਦੀ ਬਲੀ ਦੇ ਕੇ ਹਰਿਆਣੇ ਨੂੰ ਖੁਸ਼ ਕਰਨ ਦੀ ਰਾਜਨੀਤੀ ਆ, ਤਾਂ ਕਿ ਵੋਟਾਂ 'ਚ ਕੁਛ ਮਿਲ ਸਕੇ। ਹੋਰ ਕਿਹੜੀ ਰਾਜਨੀਤੀ ਹੈ ਜੀ? ਪਰਾਲੀ 'ਤੇ ਵੀ ਵੋਟਾਂ ਮਿਲਦੀਆਂ, ਮੈਨੂੰ ਨਹੀਂ ਪਤਾ ਸੀਗਾ। ਵੋਟਾਂ ਤਾਂ ਨਹੀਂ ਮਿਲਦੀਆਂ, ਪਰ ਇੱਕ ਲੋਕਾਂ ਦਾ ਰੌਂ ਆ। ਜਦੋਂ ਤੁਸੀਂ ਪੰਜਾਬ ਦੇ ਵਿੱਚ ਇਸ ਗੱਲ ਦਾ ਕਹਿੰਦੇ ਹੋ ਵੀ ਐਂ ਨਹੀਂ ਹੋਣਾ ਚਾਹੀਦਾ, ਤਾਂ ਕਿਸਾਨ ਨੇ ਜਿਹੜੇ ਪਹਿਲਾਂ ਕਰਜ਼ੇ ਦੇ ਵਿੱਚ ਦੱਬੇ ਹੋਏ ਨੇ, ਉਹਨਾਂ ਦੀ ਮੰਗ ਆ ਵੀ ਅਸੀਂ ਪਰਾਲੀ ਨਹੀਂ ਫੂਕਦੇ, ਸਾਨੂੰ ਕੰਪਨਸੇਸ਼ਨ ਦਿਓ, ਸਾਡਾ ਜਿਹੜਾ ਖਰਚਾ ਹੁੰਦਾ ਸਾਨੂੰ ਉਹ ਕੁਛ ਦਿਓ, ਪੰਜਾਬ ਸਰਕਾਰ ਦੇਵੇ, ਕੇਂਦਰ ਸਰਕਾਰ ਦੇਵੇ। ਜੇ ਇਹਦਾ ਕੋਈ ਸਰਕਾਰ ਹੱਲ ਨਿਕਲਦਾ ਕੱਢਦੀ ਆ, ਤਾਂ ਕੁਦਰਤੀ ਤੌਰ 'ਤੇ ਪੰਜਾਬ ਦੇ ਕਿਸਾਨਾਂ ਦਾ ਉਹਦੇ ਪ੍ਰਤੀ ਸੌਫਟ ਰਵੱਈਆ ਹੋਏਗਾ। ਠੀਕ ਹੈ, ਡਾਕਟਰ ਤਾਰਾ ਸੰਧੂ ਜੀ, ਸਵਾਲ ਤੁਹਾਡੇ 'ਤੇ ਚੁੱਕੇ ਗਏ ਆ ਜੀ। ਹਰਿਆਣਾ ਨੂੰ ਤਾਂ ਉਹਨਾਂ ਨੇ ਕਲੀਨ ਚਿੱਟ ਦਿੱਤੀ ਆ, ਉਹਨਾਂ ਨੇ ਥੋੜ੍ਹਾ ਜਿਹਾ ਕਿਹਾ ਕਿ ਅੰਬਾਲਾ ਦਾ ਕੁਝ ਹਿੱਸਾ, ਨੌਰਥ ਹਰਿਆਣਾ, ਉੱਥੋਂ ਪਰਾਲੀ ਦੇ ਪ੍ਰਦੂਸ਼ਣ ਦੀਆਂ ਚੀਜ਼ਾਂ ਸਾਹਮਣੇ ਆਈਆਂ ਤਸਵੀਰਾਂ ਦੇ ਜ਼ਰੀਏ। ਪੰਜਾਬ ਦਾ ਬਠਿੰਡਾ, ਅੰਮ੍ਰਿਤਸਰ ਉਹਨਾਂ ਨੇ ਜ਼ਿਕਰ ਵੀ ਕੀਤੇ। ਡਾਕਟਰ ਤਾਰਾ ਸੰਧੂ, ਤੁਸੀਂ ਵੀ ਪੂਰੀ ਪ੍ਰੈਸ ਕਾਨਫਰੰਸ ਸੁਣਦੇ ਪਏ ਸੀਗੇ। ਡਾਕਟਰ ਤਾਰਾ ਸੰਧੂ, ਜਦੋਂ ਇਹ ਜ਼ਿਕਰ ਕਰਦੇ ਆ, ਨਾਲ ਉਹ ਇੱਕ ਸਫਾਈ ਵੀ ਦਿੰਦੇ ਆ ਕਿ ਮੈਂ ਕੇਂਦਰੀ ਮੰਤਰੀ ਨਾਲ ਗੱਲ ਕੀਤੀ ਹੈ, ਉਹ ਕਹਿੰਦੇ ਅਸੀਂ ਪੰਜਾਬ ਨੂੰ, ਹਰਿਆਣਾ ਨੂੰ ਫੰਡਸ ਦਿੱਤੇ ਆ ਹੈਪੀ ਸੀਡਰ ਦੇ ਲਈ, ਅਤੇ ਉਹ ਉਹਨਾਂ 'ਤੇ ਕੰਮ ਹੋਵੇਗਾ, ਅਤੇ ਸਰਕਾਰਾਂ ਨੇ ਕੰਮ ਕੀਤਾ ਨਹੀਂ, ਤੁਹਾਡੇ 'ਤੇ ਇਲਜ਼ਾਮ ਲਾਏ ਅਸੀਂ ਦੱਸਦਾ। ਜਿਹੜੇ ਉਹਨਾਂ ਨੇ ਫੰਡ ਦਿੱਤੇ ਉਹਨਾਂ ਦੇ 22,000 ਦੇ ਕਰੀਬ ਜਿਹੜੀਆਂ ਉਹ ਮਸ਼ੀਨਰੀ ਪੰਜਾਬ ਦੇ ਲੋਕਾਂ ਨੂੰ ਦਿੱਤੀ। ਜ਼ਮੀਨ ਤਾਂ ਹੈਗੀ ਹੈ, ਹੈਂ? ਜ਼ਮੀਨ ਤਾਂ ਹੈਗੀ ਹੈ, ਹਾਂਜੀ। ਔਰ ਨਾਲ ਦੀ ਨਾਲ ਇਹ ਹੈ ਵੀ ਐਤਕੀ ਕਾਫੀ ਜ਼ਿਆਦਾ ਪ੍ਰਾਪੇਗੰਡਾ ਵੀ ਇਸ ਗੱਲ ਦਾ ਹੋਇਆ, ਪਿਛਲੇ ਸਾਲ ਨਾਲੋਂ ਪ੍ਰੈਕਟੀਕਲੀ ਘੱਟ ਪਰਾਲੀ ਜਿਹੜੀ ਉਹਨਾਂ ਡੇਟਸ ਦਿੱਤੀਆਂ, 25 ਅਕਤੂਬਰ ਤੋਂ 20 ਨਵੰਬਰ ਤੱਕ ਦਿੱਲੀ ਦਾ ਪ੍ਰਦੂਸ਼ਣ ਵੱਧਾ, 20 ਨਵੰਬਰ ਹਜੇ ਆਈ ਨਹੀਂ ਗਈ, 25 ਅਕਤੂਬਰ ਦਾ ਉਹਨਾਂ ਨੇ ਨਾਲ ਹਵਾਲਾ ਦਿੱਤਾ, ਨਾਲ ਉਹਨਾਂ ਨੇ ਕਿਹਾ ਹਰ ਸਾਲ ਦੀ ਘਟਨਾ ਇਹ। ਉਹਦੇ ਜਿਹੜੇ ਫੈਕਟਰ ਹੈ, ਉਹਦੇ ਫੈਕਟਰ ਦਿੱਲੀ ਦੇ ਆਪਣੇ ਆ। ਤੁਸੀਂ ਮੈਨੂੰ ਐਂ ਦੱਸੋ, CNG ਪੰਜਾਬ 'ਚ ਤਾਂ ਆਈ ਨਹੀਂ, ਅਤੇ ਦਿੱਲੀ 'ਚ ਆਏ ਕਿੰਨੇ ਸਾਲ ਹੋ ਗਏ, ਉੱਥੇ ਪੋਲੂਸ਼ਨ ਸੀ ਤਾਂ ਹੀ ਹੋਇਆ ਨਾ। ਨਾਲ ਉਹਨੇ ਤਰਕ ਦਿੱਤਾ 200 ਦੇ ਹੇਠਾਂ ਸੀਗਾ 25 ਅਕਤੂਬਰ ਤੋਂ ਪਹਿਲਾਂ, ਅਤੇ 400 ਤੋਂ ਉੱਪਰ ਚਲਾ ਗਿਆ 25 ਅਕਤੂਬਰ ਤੋਂ ਬਾਅਦ। ਤੁਹਾਨੂੰ ਦਿੱਲੀ ਦੇ ਵਿੱਚ ਰਾਤੋ ਰਾਤ ਗੱਡੀਆਂ ਵੱਧ ਗਈਆਂ, ਤੁਹਾਨੂੰ ਆਹ ਕੁਛ 3-4 ਦਿਨ ਪਹਿਲਾਂ ਤਾਂ ਉਹਨਾਂ ਨੇ ਬੰਦ ਕੀਤੀਆਂ ਗੱਡੀਆਂ, 3-4 ਦਿਨ ਪਹਿਲਾਂ ਹੀ ਸਕੂਲ ਵੀ ਬੰਦ ਆ, ਹੈ ਸਕੂਲ ਵੀ ਬੰਦ ਆ। ਨਹੀਂ ਨਹੀਂ, ਦੂਜੀਆਂ ਗੱਡੀਆਂ ਵੀ ਇੰਨੇ ਤੋਂ ਇੰਨੇ ਵਾਲੀਆਂ ਜਿਹੜੀਆਂ, ਉਹ ਦੂਜਾ ਬੈਨ ਕਰੋ ਉਹਨਾਂ ਨੂੰ। ਤੁਸੀਂ ਸਾਰੇ ਸਿਆਸਤ ਹੀ ਕਰਦੇ ਪਏ ਹੋ ਨਾ, ਹੱਲ ਕਿੰਨੇ ਕੋਲ ਆ? ਸਿਆਸਤ ਕਿੰਨੇ ਕੋਲ ਆ? ਹੱਲ ਹੈ, ਹੱਲ ਹੋ ਸਕਦਾ ਕਿ ਜਿਹੜਾ ਮਨਰੇਗਾ ਦਾ ਐਕਟ ਹੈ ਉਹਦੇ 'ਚ 60% ਹੈ ਕਿ ਤੁਸੀਂ ਜਿਹੜਾ ਇਹਨੂੰ ਐਗਰੀਕਲਚਰ ਲਈ ਯੂਜ ਕਰ ਸਕਦੇ ਆ, ਉਹਨੂੰ ਅਮੈਂਡ ਕਰਕੇ ਕਿਸਾਨਾਂ ਦੇ ਵੀ ਕਾਰਡ ਬਣਾਏ ਜਾਣ। ਔਰ ਕਿਸਾਨ ਦੂਜੇ ਦੇ ਖੇਤ 'ਚ ਕੰਮ ਕਰਨ ਲੱਗਾ ਸ਼ਰਮ ਮਹਿਸੂਸ ਕਰਦਾ, ਪਰ ਆਪਦੇ ਖੇਤ 'ਚ ਕੰਮ ਕਰਨ ਨੂੰ ਸ਼ਰਮ ਨਹੀਂ ਮਹਿਸੂਸ ਕਰਦਾ। ਮਨਰੇਗਾ ਦੇ ਕਾਰਡ ਬਣੇ ਸਰ? ਹੈ, ਪੰਜਾਬ ਨਹੀਂ ਬਣੇ ਨਾ, ਨਹੀਂ ਬਣੇ। ਕਿੰਨੀਆਂ ਗੱਲ ਹੈ, ਨਹੀਂ ਬਣੇ, ਕਿੰਨੀ ਲਾਪਰਵਾਹੀ ਹੈ, ਪਿਛਲੀ ਸਰਕਾਰ ਦੀ ਵੀ ਸਾਡੀ ਵੀ ਹੈ। ਪਰ ਜੇ ਤੁਸੀਂ ਨਹੀਂ, ਤੁਸੀਂ ਜਿਹੜਾ ਕਿਸਾਨਾਂ ਨੂੰ ਕੰਪਨਸੇਟ ਕਰਨਾ ਹੈ ਉਹ ਮਨਰੇਗਾ 'ਚ ਹੋ ਸਕਦਾ। 4,300 ਕਰੋੜ ਰੁਪਈਆ ਅਕਾਲੀ ਭਾਜਪਾ ਸਰਕਾਰ ਵੇਲੇ ਵਾਪਸ ਚਲਿਆ ਗਿਆ ਕੇਂਦਰ ਨੂੰ, ਇੱਕ ਪਾਸੇ ਤਾਂ ਸੂਬੇ ਟੂਟੇ ਫੜ ਕੇ ਖੜੇ ਕੇਂਦਰ ਪੂਰੇ ਵੀ ਸਾਨੂੰ ਪੈਸੇ ਦੇ, ਦੂਜੇ ਪਾਸੇ ਵਾਪਸ ਭੇਜੀ ਜਾਂਦੇ। ਤੁਸੀਂ ਤਾਂ ਬੜੀ ਮਨ ਕੀ ਬਾਤ ਕਰਦੇ ਹੋ ਇਨਵਾਇਰਮੈਂਟ 'ਤੇ, ਜ਼ਮੀਨ 'ਤੇ ਕੁਛ ਦਿਖਦਾ ਨਹੀਂ ਪਿਆ। ਜਦੋਂ ਅਰਵਿੰਦ ਕੇਜਰੀਵਾਲ ਇੱਥੇ ਆ ਕੇ ਦਿੱਲੀ ਦੇ ਪ੍ਰਦੂਸ਼ਣ ਲਈ ਪੰਜਾਬ ਨੂੰ ਜ਼ਿੰਮੇਵਾਰ ਠਹਿਰਾ ਜਾਣ, ਉਦੋਂ ਭਾਰਤੀ ਜਨਤਾ ਪਾਰਟੀ ਕੀ ਜਵਾਬ ਦਊਗੀ? ਕਿਉਂਕਿ ਭਾਰਤੀ ਜਨਤਾ ਪਾਰਟੀ ਦੀ ਹੁਣ ਨਹੀਂ ਸਰਕਾਰ ਹੈਗੀ, ਪਰ ਇਸ ਤੋਂ ਪਹਿਲਾਂ ਪ੍ਰਦੂਸ਼ਣ ਤਾਂ ਫਿਰ ਵੀ ਕਹਿੰਦੇ ਦਿੱਲੀ ਦੇ ਵਿੱਚ ਪੰਜਾਬ ਹੀ ਕਰਦਾ ਰਿਹਾ। KP ਜੀ,
केजरीवाल तो मैं इन्ना ही कमेंट करूँ, केजरीवाल जी तो मैं इन्ना ही कमेंट करूँगा कि वह अपनी सुविधा की राजनीति करते हैं, पंजाब में उन्होंने कुछ मिलना नहीं, हूँ इलेक्शन बहुत दूर ने, हरियाणा में इलेक्शन है, वह सुविधा की राजनीति करते। हुण गल आई पराली की, ये पराली का मामला जिहड़ा है इन्ना आसान नहीं है जिन्ना कि असी टेक्निकल डिबेट में लेके आ जाते हैं, ये दूरगामी सुझाव करना ने। हुण साडी सरकार ने 80% जिहड़ा ना कोऑपरेटिव सोसाइटी नू जिहड़े बेल बांधण वाले ते जिहड़े इंस्ट्रूमेंट खरीदण वास्ते दिते ने, किसान जिहड़ा पूर किसान नहीं खरीद सकता इंडिविजुअली, 50% उत्ते दिता ने, तो पराली के उपर राजनीति करना किसी हुण दिल्ली दे दिल्ली भी जिन्ना पोल्यूशन उन्हां दिल्ली दा अपना किया होया ने, वह पंजाब हरियाणा राजस्थान यूपी नू आके ब्लेम करते रहिंदे ने, तो ये सुविधा की राजनीति वो करते ने। बीजेपी लेड गवर्नमेंट एनडीए ने किया ने पराली के डिस्पोजल वास्ते के वो बायोडिग्रेडेबल काम करना ने, इंस्ट्रूमेंट देने ने। सुनारे साहब रिपोर्ट पढ़िया करो, दुनिया दे विच असी कित्थे खड़े हैं प्रदूषण दे। नहीं नहीं मैं नहीं नहीं इसमें कोई दो राय नहीं है, पर वो दा सॉल्यूशन तो इना खाली केजरीवाल जी दे स्टेटमेंट नाल तो माली साहब अरविंद केजरीवाल जदों गल करदे सिक्ख्या सेहत दी ते सेहत विच ही हुंदा चुकरदा ते फिर सही गल करदे पए ना। नहीं नहीं देखो दो गल्लां ने जिहड़ियां जिन्हां बारे चर्चा सोशल मीडिया ते होर भी स्कूल दे विच ते सिक्ख्या दे विच ते सेहत दे विच उन्होंने चंगा काम किया, मैं कहना वधिया गल आ, जे चंगा किया जो चंगा किया उन्हें चंगा कहना चाहिए। पर केजरीवाल की राजनीति यही थोड़ो सी, उन्हें तो सियासत बदलनी सी, उन्हें तो व्यवस्था बदलनी सी, इदू बिना किन्ने मसले ने सारे, हुण वो सारे सिमट के सिर्फ स्कूलों ते हस्पतालों ते आ गए, ते हुण करप्शन कित्थे जाऊ जी, हुण पार्टियां जमहूरीयत कित्थे जाऊ जी, पारदर्शिता कित्थे जाऊ जी, मतलब लोगों जिहड़ा स्वराज सी भी लोग अपने फैसले आप करया करनगे, जिवें ग्राम सभा की गल आ जिहड़े कहिंदे वलंटियर अपने हलके दे विचों आगू चुणिया करनगे, 5 साल हो गए जी पंजाब दे विचों उन्हें स्टेट कमेटी नहीं बनाई सी हुण तक, कोई जिला कमेटी नहीं बनाई, कोई ब्लाक कमेटी नहीं बनाई, जो पार्टी का ढांचा नहीं बनाया तुसीं, जिन्हों मर्जी हटा दो जिन्हों मर्जी ला दो, पंजाब वाले दे पल्ले की है जी मैनूं इह दस्सो, हुण तुसीं कहीं जांदे हो वी उह कहिंदे असीं कोर कमेटी बनाती जी असीं फैसले लैंदे आ, हुण आ फैसला उन्हां ने आप लिया भी खैरे उन्हां पंज तुसीं लोकसभा दे मैंबर ऐलान दो, इह सारी उही चाल आ, क्योंकि भी खैरे उरी एंटी डिफेक्शन लाज फसे होए ने, उह कुछ कर नहीं सकदे, उह अपने उम्मीदवार नहीं खड़े कर सकदे, ना साडा विरोध खड़ा कर सकदे आ, असीं उन्हां नूं थल्ले लाउण खातर भी पहली तनखाह ते आ जाओ जे कम करना उह बेहतर इहनां दा। सो इस करके ये जी सारी राजनीति है जी, कोई राजनीति वो आप कहते कांग्रेस से दूजिया पार्टियां ने भारतीय जनती पार्टियां नैशनल पार्टियां ने इन्हें ऐ चल रहा जी, ये तो उन्होंने तो फिर भी चल कुछ ना कुछ वन सुब हैगा, इतने तो है कुछ नहीं, इतने तो केजरीवाल इज आप इज केजरीवाल, ना कोई स्टेट कमेटी ना कोई गल। एक होर छोटा ब्रेक लवेंगे, ब्रेक तो वापस आवेंगे। खैरा तुहाडे बारे वड्डी टिप्पणी की है, टिप्पणी इस तरीके की गई है कि जो समा आएगा लोड़ पई तो एक्शन लवेंगे, एक्शन केड़ा होगा, कि सस्पेंड कर दिया जाएगा जिवें डॉक्टर गांधी हरां नूं कीता गया, जां इस तो वड्डा कोई एक्शन हैगा, कोई एक्शन प्लान हैगा, जां अरविंद केजरीवाल घिरे पए सीगे, इस तो अलावा उन्हां कोल कोई चारा है नहीं सीगा, जवाब दवां की। ब्रेक तो वापस आके यही सवाल पुछांगे कि राजनीति करते ने केजरीवाल। केजरीवाल ने चंडीगढ़ तो पंजाब हरियाणा लई किहड़ा सियासी कार्ड खेडिया, डॉक्टर तारा संधू किहड़ा कार्ड खेड के गए हो, तुहानूं तां चंगी तरह सुना के। देखो जी पहली गल तो वह पंजाब के पानियां बारे भी पंजाब नूं जान के कटहरे च खड़ा करके गए आ, प्रदूषण बारे भी कटहरे च खड़ा करके गए आ, आपदी पार्टी के अंदरूनी जथेबंधक संकट नूं भी वह जिहड़ा एक किस्म का मैं समझदा कि एंटी पंजाबी बना के गए आ। तुहानूं लगदा कि तुहानूं इह लगदा डॉक्टर तारा संधू कि खैरा तड़ा अपना पंजाब है? नहीं नहीं ਜਿਹੜੀ ਸਿਆਸੀ ਮੌਕਾ ਪ੍ਰਸਤੀ ਹੈ ਇਦੋਂ ਵੱਧ ਲੀਡਰ ਦੀ ਕੀ ਹੋ ਜੂ। ਡਾਕਟਰ ਸੰਧੂ ਜਿਹੜੀ ਤੁਹਾਡੀ ਸਟੇਟਮੈਂਟ ਹੈ ਨਾ, ਸਟੇਟਮੈਂਟ ਇਹਨੂੰ ਬੜਾ ਧਿਆਨ ਨਾਲ ਸੁਣਿਆ ਸੀ ਮੈਂ, ਵੀ ਐਂਟੀ ਪੰਜਾਬ ਉਹ ਕਹਿ ਕੇ ਗਏ ਆ, ਇਹਦਾ ਮਤਲਬ ਹੈ ਖੈਰਾ ਧੜਾ ਆਪਣਾ ਪੰਜਾਬ ਹੈ, ਜਿਹੜਾ ਦੂਜਾ ਧੜਾ ਉਹ ਐਂਟੀ ਪੰਜਾਬ ਹੈ। ਨਹੀਂ ਨਹੀਂ ਨਹੀਂ
केजरीवाल की गल करते हैं दूजे तो इतने कांग्रेस सुखपाल खेरा खड़ी है नहीं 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 गल नहीं कोई गलबात नहीं चलती साडे लीडर का क्लीयर कट बयान है कि असीं कल्ले इलेक्शन लड़ांगे पंजाब दे विच पर जे हुण कोई पोलिटिकल फिनोमेना आउंदा है उहदे ते टिप्पणी तां हुंदी है ना ਤੁਸੀਂ ਸਵਾਲ ਕੀਤਾ ਮੈਂ ਜਵਾਬ ਦੇਊਂਗਾ ਵੀ ਇਦੋਂ ਵੱਡੀ ਸਿਆਸੀ ਮੁਕਾ ਪ੍ਰਸਤੀ ਕੀ ਹੋਊਗੀ ਕਿ ਤੇਰੀ ਪਾਰਟੀ ਚ ਮਤਭੇਦ ਹੋਗੇ ਜਥੇਬੰਦਕ ਵੀ ਹੋ ਜਾਂਦੇ ਵਿਚਾਰਧਾਰਕ ਵੀ ਹੋ ਜਾਂਦੇ ਇਹ ਕੋਈ ਵੱਡੀ ਗੱਲ ਨਹੀਂ ਪਰ ਤੂੰ ਇੱਕ ਪਾਸੇ ਤਾਂ ਇੰਡੀਕੇਟ ਕਰਕੇ ਚੱਲਿਆ ਵੀ ਮੈਂ ਐਕਸ਼ਨ ਲਊਂਗਾ ਤੇ ਦੂਜੇ ਪਾਸੇ ਉਹਦਾ ਦੋਸ਼ ਸੁਖਪਾਲ ਖਹਿਰੇ ਦਾ ਜਾਂ ਉਸ ਧੜੇ ਦਾ ਤੂੰ ਕੋਈ ਦੱਸ ਕੇ ਨਹੀਂ ਗਿਆ ਵੀ ਇਹ ਕਿਸ ਗੱਲ ਲਈ ਮੈਂ ਐਕਸ਼ਨ ਲਊਂਗਾ ਇਦੋਂ ਵੱਡੀ ਸਿਆਸੀ ਮੁਕਾ ਪ੍ਰਸਤੀ ਵਾਲੀ ਸਟੇਟਮੈਂਟ ਕੀ ਹੋ ਸਕਦੀ ਮਾਲੀ ਸਾਹਿਬ ਜੀ ਜੀ अरविंद केजरीवाल कहते हैं कि मेरी राजनीति सुखपाल सिंह खहरा नहीं है यदा मतलब तुम समझ आया नहीं यदा मतलब यह आ भी उन्हें पंजाब दे विच राजनीति ना करन दा फैसला कर लिया उन्हें पंजाब नूं जिन्ना चूसना सी चूस लिया बिल्कुल ते आने वाले समय च उन्हें लगता भी मेरा फाउ नहीं पैना इस करके उन्हें कहा भी जे खहरे उहदी राजनीति नहीं उन्हां दे पार्टी च मतभेद ने मैं इस चक्कर च नहीं पैंदा एक वड्डा हिस्सा आम आदमी पार्टी दे काडर दा उह अज खहरे दे नाल खड़ा कानूनी तौर पर चाहे वो कोई अधिकार नहीं है खैरे नूं डिनाउंस करना मतलब आ भी जिहड़े रीप्रजेंट जिहड़ियां भावनां उन्होंने करता तुसीं उन्हें मानता देने नूं नहीं तैयार उन्हें की कहा उन्हें यही कहा ना भी पंजाब दे यूनिट नूं पंजाब बारे फैसले लैण दा अधिकार होवे एमएलएआं नूं एमएलए बारे फैसले लैण दा अधिकार होवे सानूं साडा ढांचा बनाउण दा अधिकार होवे सानूं आपदा प्रधान आप चुणन दा अधिकार होवे खैरे नूं डिनाउंस करना मतलब जिहड़ियां गल्लां खैरा उठा रहा उहदे नाल मेरा कोई कंसर्न नहीं मैं कोई पार्टी के मसले हल नहीं करने की गल कर रहा मैं कोई पार्टी जमहूरीत बहाल करने की गल नहीं कर रहा उन्होंने डिनाउंस किया उन्हें सारे मैं देख नहीं इस तरीके भी देखा जा सकता भी जेड़ा आवाज चुकेगा पार्टी के खिलाफ ज कौमी कन्वीनर के खिलाफ उनके एक्शन होगा ही होगा नहीं तुम ये वेखो जी हालांकि खैरे ने केजरीवाल खिलाफ व्यक्तिगत आवाज नहीं उठाई उन्हें मुद्दे उठाए ने उन्हें मसले उठाए ने पार्टी चलनी किमें चाहिए है उन्हें जलंधर कन्वेंशन जलों हार तो बाद उदों भी उठाया तुम हैरान होवो भी मनीष सोधिया दो साल बाद इतने आता पुछद जो इंचार्ज आ पंजाब का भी पार्टी के हार के कारण की है जी पंजाब वो कहना मैनू भी नहीं पता जलों थोनू हार का कारण नहीं पता थोनू ये नहीं पता भाणा साढ़े नाल की वापर गया तुम हल किमें कर लोगे जी फिर सो ये मेरे कहने का मतलब यही है भी उन्हें पंजाब नूं तिलांजलि दे दित्ती आ पर आप दे गल पाउण दी थां वह भगवंत मान उरां दे सरबजीत कौर माणू के उरां दे गल पा रहा भी मैं तो इन्हां नूं खुली छिट्टी देती सी जी इन्हां तों मसला नहीं हल होया मैं की कर सकदा ते दूजी गल जिहड़ी तुसीं कहिंदे हो हां जी हुण तक दा इतिहास इह आ वह बंदे नूं पार्टी चों नहीं कढ़दा जे पार्टी चों कढ़दा बंदे ते एंटी डिफेक्शन लॉ लागू नहीं हुंदा सस्पेंशन ही होऊगी सस्पेंशन ही होऊगी गांधी नूं हुण एक पार्टी का बंदा मैं कहना गांधी ने जा कढ़ो जा उन्हें कह दो गलती सी माफ करती उही डिसिप्लिन उते पहला लागू हुंदा समां ते बाहर भी लागू हो जू ये हो जू सो इस करके वह जिहड़ा वह किसे कानून नहीं मानता किसे नैतिकता नहीं मानता किसे मतलब किसे तरह के पार्टी के संविधान नहीं मानता मैं पहला भी तुहाडे शो च कहा सी उन्हां दा नुमाइंदा इत्थे सी एक मसला दसो पंजाब दे विच जिहड़ा आम आदमी पार्टी ने अपने संविधान अनुसार हल कीता होवे जां हुण कर रही होवे सो इस करके वन मैन आर्मी है जी पोलिटिकल सिस्टम जो इन्ने सारे एम एल ए को गए कहते बिल्ली के भागों छिका टूटा यह सोचा मैं तो बहुत बड़ा आदमी बन गया ਹੁਣ ਮੈਂ ਤਾਂ ਉਹੀ ਕਹਿੰਦਾ ਦਿੱਲੀ ਵੀ ਅੱਕੀ ਹੋਈ ਸੀ ਦਿੱਲੀ ਵੀ ਅੱਕੀ ਹੋਈ ਸੀ ਨਾ ਮੈਂ ਇਹ ਤਾਂ ਕੁਝ ਪੋਲੀਟੀਕਲ ਡਿਸੀਜਨ ਜਦੋਂ ਆਉਂਦਾ ਤਾਂ ਅੱਕੀ ਆਉਂਦੀ ਤਾਂ ਉਦੀ ਤਾਂ ਹੁੰਦਾ ਹੈ ਨਾ ਅਸੀਂ ਮੰਨਣ ਨੂੰ ਕੋਈ ਨਹੀਂ ਸਾਡੀ ਤੀਸ ਸਾਡੀ ਤੀਨ ਸੀਟ ਆਈ ਇਹਦੀ 67 ਆਈ ਅੱਕੀ ਹੋਈ ਸੀ ਨਾ ਔਰ ਹੁਣ ਫਿਰ ਅੱਕ ਗਈ ਹੈ ਹੁਣ ਇਲੈਕਸ਼ਨ ਕੋਈ ਦੂਰ ਨਹੀਂ ਰਹਿ ਗਏ ਇਦਾਂ ਦੀ ਰਾਜਨੀਤੀ ਤਾਂ ਤੁਹਾਡੇ ਤੋਂ ਕਿ ਇਹਨਾਂ ਨਾ ਉਹ ਦਿੱਲੀ ਤੇ ਤਾਂ ਸਾਡੀ ਸਰਕਾਰ ਨਹੀਂ ਹੈ ਨਾ ਸਾਹਿਬ ਦਿੱਲੀ ਤੇ ਤਾਂ ਇਹਨਾਂ ਦੀ ਸਰਕਾਰ ਹੈ ਤਾਂ ਆਉਣ ਵਾਲਾ ਸਮਾਂ ਦੱਸੂਗਾ ਤਾਂ ਹੁਣ ਇਹ ਹੈ ਕਿ ਸੁਵਿਧਾ ਦੀ ਰਾਜਨੀਤੀ ਆਪਣੀ ਰਾਜਨੀਤੀ ਕਰਕੇ ਹੁਣ ਪੰਜਾਬ ਤੋਂ ਉਹਨੂੰ ਬਿਲਕੁਲ ਪਿੱਛਾ ਛੁਡਾ ਦਿੱਤਾ ਹੁਣ ਕਹਿੰਦੇ ਖੇਰਾ ਮੇਰਾ ਮੁਕਾ ਮੇਰਾ ਕੋਈ ਮੁੱਦਾ ਨਹੀਂ ਹੈ ਬਈ ਉਹ ਤੁਹਾਡੀ ਪਾਰਟੀ ਚਲੋ ਮੇਰਾ ਕੋਈ ਹੱਕ ਨਹੀਂ ਬਣਦਾ ਉਹਨਾਂ ਦੀ ਪਾਰਟੀ ਦੇ ਕਮੈਂਟ ਕਰਨ ਦਾ ਉਹਨਾਂ ਦੀ ਮਰਜ਼ੀ ਹੈ ਕਿੱਦਾਂ ਲੜੂੰਗਾ ਮੈਂ ਐਕਸ਼ਨ ਲਵਾਂਗਾ ਬਈ ਕਦੋਂ ਐਕਸ਼ਨ ਲਓਗੇ ਤੁਸੀਂ ਉਹਨੇ ਇੰਨੇ ਬੜੀ ਬੜੀ ਬਾਤਾਂ ਹੋ ਰਹੀਆਂ ਲੈ ਰਹੇ ਹੋ ਐਕਸ਼ਨ ਬਟ ਨਾ ਨਾ ਉਹਨਾਂ ਨੇ ਐਕਸ਼ਨ ਲੈਣਾ ਉਹਨੇ ਸੈਂਟੀਮੈਂਟ ਲੋਕਾਂ ਦੇ ਉਠਾਦੇ ਰਹਿਣੇ ਨੇ ਔਰ ਹੁਣ ਹਰਿਆਣਾ ਦੇ ਕਿਹਾ ਕਿ 52 ਸਾਲ ਨਿਕਲ ਗਏ ਹਾਲੇ ਤੇ
ਉਹਨੂੰ ਪਤਾ ਹੋਣਾ ਚਾਹੀਦਾ ਕਿ ਹਰਿਆਣਾ ਉਹ ਦੁਨੀਆ ਹੁਣ ਹਿੰਦੁਸਤਾਨ ਵਿੱਚ ਤੀਜੇ ਨੰਬਰ 'ਤੇ ਸਟੇਜ 'ਤੇ ਆਇਆ ਹੋਇਆ ਹਰਿਆਣਾ ਸਟੇਟ ਸਾਰੇ ਹਿੰਦੁਸਤਾਨ 'ਤੇ ਤਾਂ ਉਹਨਾਂ ਦੀ ਰਾਜਨੀਤੀ ਬਿਲਕੁਲ ਸੁਵਿਧਾ ਦੀ ਹੈ ਆਪਣੇ ਫਾਇਦੇ ਵਾਸਤੇ ਉਹ ਕੁਛ ਵੀ ਕਰ ਸਕਦੇ ਨੇ ਤਾਂ ਸਾਨੂੰ ਕੋਈ ਵੀ ਚੈਲੰਜ ਕੇਜਰੀਵਾਲ ਤੋਂ 0% ਚੈਲੰਜ ਹੈ ਸਾਡੇ ਕੋਲ ਮਾਲੀ ਸਾਹਿਬ ਜੀ ਆਖਰੀ ਕਮੈਂਟ ਤੁਹਾਡਾ ਚਾਹੀਦਾ ਅਰਵਿੰਦ ਕੇਜਰੀਵਾਲ ਦੀ ਸਿਆਸਤ ਹੈ ਜਿਹੜੀ ਇਸ ਵਕਤ ਕਿਹੜੀ ਸ਼ਤਰੰਜ ਖੇਡ ਰਹੀ ਹੈ ਕੇਜਰੀਵਾਲ ਦੀ ਸਾਰੀ ਸਿਆਸਤ ਮੈਨੂੰ ਇਹ ਲੱਗਦਾ ਵੀ ਉਹ ਦਿੱਲੀ 'ਤੇ ਫੋਕਸ ਕਰ ਰਿਹਾ ਪੰਜਾਬ 'ਤੇ ਵੀ ਉਹ ਐਕਸ਼ਨ ਇਹ ਨਹੀਂ ਲੈ ਰਿਹਾ ਵੀ ਜੇ ਪੰਜਾਬ 'ਚ ਉਹਦੀ ਪਾਰਟੀ ਦਾ ਜਲਦੀ ਭੋਗ ਪੈ ਜੂ ਤਾਂ ਇਹਦਾ ਅਸਰ ਹਰਿਆਣੇ 'ਚ ਵੀ ਜਾਊ ਇਹਦਾ ਦਿੱਲੀ 'ਤੇ ਵੀ ਜਾਊ ਉਹਦੀ ਸਿਆਸਤ ਇਹ ਹੈ ਵੀ ਪੰਜਾਬ ਇਸੇ ਤਰ੍ਹਾਂ ਹੀ ਲਮਕਦਾ ਰਹੇ ਨਾ ਇਹ ਮੇਰੇ ਨਾਲੋਂ ਦੂਰ ਜਾਵੇ ਨਾ ਮੇਰੀ ਗੱਲ ਮੰਨੇ ਇਹਨੂੰ ਨਮਕਾਈ ਚੱਲੋ ਇਹਦਾ ਜਿੰਨਾ ਨੈਗੇਟਿਵ ਇਫੈਕਟ ਪੈਣਾ ਉਹਦੇ ਅਗਲੇ ਸਿਆਸੀ ਭਵਿੱਖ 'ਤੇ ਉਹਨੂੰ ਰੋਕਣ ਖਾਤਰ ਉਹ ਸਾਰੀਆਂ ਚਾਲਾਂ ਚੱਲ ਰਿਹਾ ਨਹੀਂ ਕੀ ਮਤਲਬ ਜੀ ਲੈ ਲਾਂਗੇ ਐਕਸ਼ਨ ਇਹਦਾ ਮਤਲਬ ਪਾਰਟੀ ਦਾ ਕੋਈ ਅਸੂਲ ਹੀ ਨਹੀਂ ਵੀ ਐਕਸ਼ਨ ਕਦੋਂ ਲੈਣਾ ਕਿਹਾ ਜਿਹਾ ਲੈਣਾ ਕਿਵੇਂ ਲੈਣਾ ਪਾਰਟੀ ਦਾ ਇੱਕ ਸੰਵਿਧਾਨ ਆ ਨਾ ਜੀ ਉਹਨਾਂ ਨੂੰ ਜੇ ਉਸ ਅਨੁਸਾਰ ਨਹੀਂ ਚੱਲ ਰਹੇ ਇਹਦਾ ਮਤਲਬ ਤੁਸੀਂ ਸਿਰਫ ਸਿਆਸੀ ਫਾਇਦੇ ਖਾਤਰ ਕਿਸੇ ਨੂੰ ਝਟਕਾਉਣਾ ਜਾਂ ਰੱਖਣਾ ਪਹਿਲਾਂ ਛੋਟੇਪੁਰ ਨਾਲ ਕੀ ਹੋਇਆ ਜੀ ਉਦੋਂ ਐਂ ਸੀ ਵੀ ਸਾਡਾ ਤੂਤੀ ਬੋਲਦੀ ਆ ਕਿਸੇ ਨੇ ਸਵਾਲ ਨਹੀਂ ਕਰਨਾ ਬਿਨਾਂ ਕਿਸੇ ਗੱਲ ਤੋਂ ਝਟਕਾ ਕੇ ਮਾਰਿਆ ਜੀ ਬੰਦਾ ਸੋ ਇਸ ਕਰਕੇ ਇਹਦਾ ਕੋਈ ਅਸੂਲ ਨਹੀਂ ਨਾ ਜਥੇਬੰਦਕ ਨਾ ਸਿਆਸੀ ਇਹਨੇ ਦੇਖਣਾ ਵੀ ਕਿੱਥੇ ਕਿਵੇਂ ਕਿਹੜੇ ਢੰਗ ਨਾਲ ਗੱਲ ਸੂਤ ਆਉਂਦੀ ਆ ਨੰਬਰ ਇੱਕ ਇਹਦੀ ਪਾਰਟੀ 'ਚ ਤਾਨਾਸ਼ਾਹੀ ਕਿਵੇਂ ਕਾਇਮ ਰਹਿੰਦੀ ਆ ਨੰਬਰ 2 ਦਿੱਲੀ ਦੇ ਵਿੱਚ ਇਹਨੂੰ ਕਿਵੇਂ ਤੁਹਾਨੂੰ ਡਿਕਟੇਟਰ ਕਿਉਂ ਲੱਗਦੇ ਅਰਵਿੰਦ ਕੇਜਰੀਵਾਲ ਕੁਮਾਰ ਵਿਸ਼ਵਾਸ ਕਹਿੰਦਾ ਮੀਟਿੰਗਾਂ ਕਹਿੰਦੇ ਨੀ ਹੁੰਦੀਆਂ ਨੇ ਪਰ ਮੈਨੂੰ ਤਾਂ ਪਤਾ ਨੀ ਕਦੋਂ ਹੁੰਦੀਆਂ ਨੇ ਜਦੋਂ ਤੁਸੀਂ 2-3 ਬੰਦਿਆਂ ਦੀ ਇੱਕ ਜੁੰਡਲੀ ਆ ਜਿਹਨੂੰ ਮੈਂ ਜਦੋਂ ਸਿਆਸੀ ਆਲੋਚਨਾ ਕਰਦਾ ਮੈਂ ਧਾੜਵੀ ਗੈਂਗ ਕਹਿੰਦਾ ਦਿੱਲੀ ਦਾ ਉਹੀ ਸਾਰਾ ਕੁਛ ਉਹੀ ਕਰ ਰਹੇ ਨੇ ਜੀ ਦੱਸਣ ਤਾਂ ਸਹੀ ਨਾ ਜੀ ਮੈਂ ਕਹਿੰਦਾ ਪਾਰਟੀ ਦੀ ਮੀਟਿੰਗ ਕਿੱਥੇ ਹੋਈ ਕਦੇ ਨਹੀਂ ਦੱਸ ਸਕਦੇ ਇਹ ਨਾ ਇਹ ਕਰਦੇ ਨੇ 3 ਬੰਦੇ ਬਹਿੰਦੇ ਨੇ ਪਾਰਟੀ ਦਾ ਫੈਸਲਾ ਅਨਾਊਂਸ ਕਰ ਦਿੰਦੇ ਨੇ ਲੈ ਦੱਸਣ ਹੁਣ PAC ਦੀ ਮੀਟਿੰਗ ਕਦੋਂ ਹੋਈ ਜਿਹਦੇ ਵਿੱਚ 5 ਲੋਕ ਸਭਾ ਮੈਂਬਰਾਂ ਨੂੰ ਇਹਨਾਂ ਨੇ ਓਕੇ ਕੀਤੀ ਸਾਬਤ ਕਰ ਦੇਣ ਕਦੇ ਨਹੀਂ ਹੋਈ ਮੀਟਿੰਗ ਚਲੋ ਬਹੁਤ ਸਾਰੇ ਸਵਾਲ ਹੈਗੇ ਮਾਲੀ ਸਾਹਿਬ ਤੁਹਾਡਾ ਬਹੁਤ ਧੰਨਵਾਦ ਸੁਨਵਾਰੇ ਸਾਹਿਬ ਤੁਹਾਡਾ ਬਹੁਤ ਧੰਨਵਾਦ ਡਾਕਟਰ ਤਾਰਾ ਸਿੰਘ ਤੁਹਾਡਾ ਬਹੁਤ ਧੰਨਵਾਦ ਅਸੀਂ ਇੱਕੋ ਸਵਾਲ ਪੁੱਛਿਆ ਸੀਗਾ ਅਰਵਿੰਦ ਕੇਜਰੀਵਾਲ ਕਿਹੜੀ ਰਾਜਨੀਤੀ ਕਰਦੇ ਆ ਇਸ ਚਰਚਾ ਦੇ ਵਿੱਚ ਆਮ ਆਦਮੀ ਪਾਰਟੀ ਦਾ ਕੋਈ ਨੁਮਾਇੰਦਾ ਨਹੀਂ ਸ਼ਾਮਿਲ ਹੋਇਆ ਕਿਉਂਕਿ ਉਹਨਾਂ ਦਾ ਇਤਰਾਜ਼ ਸੀਗਾ ਅਤੇ ਇਸ ਇਤਰਾਜ਼ ਦੇ ਵਿਚਾਲੇ ਉਹ ਇੱਥੇ ਨਹੀਂ ਪਹੁੰਚੇ ਗਏ ਅਸੀਂ ਫਿਰ ਵੀ ਉਹਨਾਂ ਦਾ ਧੰਨਵਾਦ ਕਰਦੇ ਹਾਂ ਕਿਉਂਕਿ ਜੇ ਉਹ ਕਹਿੰਦੇ ਆ ਕਿ ਖਹਿਰਾ ਤੜਾ ਇੱਥੇ ਨਾ ਬੁਲਾਓ ਇਹ ਤਾਂ ਸੰਭਵ ਨਹੀਂ ਕਿਉਂਕਿ ਅਸੀਂ ਇੱਕੋ ਸਵਾਲ ਪੁੱਛਿਆ ਕਿਹੜੀ ਰਾਜਨੀਤੀ ਕਰਦੇ ਨੇ ਅਰਵਿੰਦ ਕੇਜਰੀਵਾਲ ਉਸ ਸਵਾਲ ਦਾ ਜਵਾਬ ਇਸ ਡਿਬੇਟ ਦੇ ਵਿੱਚ ਤੁਹਾਡੇ ਸਾਹਮਣੇ ਹੈ ਫੈਸਲਾ ਤੁਸੀਂ ਕਰਨਾ ਤੁਸੀਂ ਵੋਟ ਕਿਹਨੂੰ ਪਾਉਣਾ ਬਹੁਤ ਧੰਨਵਾਦ